ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਵੈਲਕਮ ਟੂ ਦ ਸ਼ੋ। ਅੱਜ ਤੁਹਾਨੂੰ ਪਤਾ ਕਿ ਆਪਾਂ ਜੋ ਹੈਗੀ ਲੀਗਲ ਗੱਲਾਂ ਕਰਦੇ ਹਾਂ ਅਤੇ ਯੂਜਲੀ ਤੁਹਾਨੂੰ ਦੱਸੀਦਾ ਲੇਟੈਸਟ ਨਿਊਜ਼ ਕੀ ਆ, ਕੀ ਹੋ ਰਿਹਾ ਕੀ ਨਹੀਂ। ਅੱਜ ਮੇਰੇ ਨਾਲ ਇੱਕ ਮਹਿਮਾਨ ਆ ਜੋ ਕਿਉਂਕਿ ਜਨਵਰੀ ਦੇ ਮਹੀਨੇ ਵਿੱਚ ਆਪਾਂ ਇਹਨਾਂ ਨੂੰ ਜ਼ਰੂਰ ਸੱਦਦੇ ਹਾਂ, ਕਿਉਂਕਿ ਜਨਵਰੀ ਦੇ ਮਹੀਨੇ ਵਿੱਚ ਹਿਸਟੋਰਿਕਲੀ ਇਸ ਮੁਲਕ ਦੇ ਵਿੱਚ ਸਭ ਤੋਂ ਜ਼ਿਆਦਾ ਛੱਡ ਛੜੀਏ ਹੁੰਦੇ ਆ ਜੀ ਅਤੇ ਤਲਾਕ ਹੁੰਦੇ ਆ, ਕਿਉਂਕਿ ਕ੍ਰਿਸਮਸ ਦੇ ਵਿੱਚ ਇੱਕ ਦੂਜਿਆਂ ਨਾਲ ਰਹੇ ਹੁੰਦੇ ਹਾਂ ਆਪਾਂ ਫੈਮਿਲੀ ਨਾਲ, ਔਰ ਅਕਸਰ ਇੰਨਾ ਕੁ ਟਾਈਮ ਨਹੀਂ ਗੁਜ਼ਾਰਨਾ ਚਾਹੀਦਾ ਸਾਨੂੰ ਇੱਕ ਦੂਜੇ ਨਾਲ। ਕਈ ਲੋਕ ਕੰਮ 'ਤੇ ਹੀ ਠੀਕ ਆ ਮੇਰੇ ਅੰਗਰ, ਜਦੋਂ ਜ਼ਿਆਦਾ ਫਿਰ ਇਕੱਠੇ ਬਹਿ ਜਾਂਦੇ ਆ ਫਿਰ ਲੜਾਈਆਂ ਹੁੰਦੀਆਂ ਜੀ, ਝਗੜੇ ਹੁੰਦੇ ਆ, ਫਿਰ ਲੋਕ ਸੋਚਦੇ ਆ ਆਪਾਂ ਕਿੱਥੇ ਫਸ ਗਏ ਜੀ, ਅਤੇ ਫਿਰ ਕਹਿਣ ਲੱਗ ਜਾਂਦੇ ਜੀ ਮੀ ਨੋ ਲੈਕ, ਮੈਂ ਨਹੀਂ ਲੈਕ ਕਰਦੀ ਇਹਨੂੰ, ਮੈਂ ਨਹੀਂ ਇਹਨੂੰ ਲੈਕ ਕਰਦਾ, ਮੈਂ ਤਾਂ ਹੁਣ ਅਲੱਗ ਹੋਣਾ, ਡਿਵੋਰਸ ਲੈਣਾ। ਸੋ ਉਹਦੇ ਬਾਰੇ ਆਪਾਂ ਗੱਲ ਕਰਨ ਵਾਸਤੇ ਆਪਾਂ ਗੁਰਵਿੰਦਰ ਬਾਸੀ ਜੀ ਨੂੰ ਸੱਦਿਆ ਅਤੇ ਉਹ ਸਾਨੂੰ ਇਸ ਟੌਪਿਕ 'ਤੇ ਚਾਨਣਾ ਪਾਊਗੇ। ਪਹਿਲਾਂ ਤਾਂ ਬਾਸੀ ਸਾਹਿਬ ਵੈਲਕਮ ਜੀ। ਕਿ ਤੁਸੀਂ ਜੀ ਸਤਿ ਸ਼੍ਰੀ ਅਕਾਲ ਅਤੇ ਥੈਂਕ ਯੂ ਮੈਨੂੰ ਸ਼ੋਅ 'ਤੇ ਲਿਆਉਣ ਦਾ, ਅਤੇ ਆਪਣੇ ਜਿੰਨੇ ਵੀ ਦਰਸ਼ਕ ਆ ਦੇਖ ਰਹੇ ਆ ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਹੈਪੀ ਨਿਊ ਈਅਰ। ਹਾਂਜੀ, ਪਹਿਲਾਂ ਇਹ ਦੱਸੋ ਜੀ ਕਿ ਜਨਵਰੀ ਵਿੱਚ ਜ਼ਿਆਦਾ ਡਿਵੋਰਸ ਕਿਉਂ ਹੁੰਦੇ ਆ ਹਿਸਟੋਰਿਕਲੀ ਸ਼ੁਰੂ ਹੁੰਦੇ? ਹਿਸਟੋਰਿਕਲੀ ਭਾਅ ਜੀ ਇਹਦੇ ਵਿੱਚ ਇਹ ਆ ਕਿ ਆਮ ਤੌਰ 'ਤੇ ਸਾਲ ਦੇ ਵਿੱਚ 2 ਦਿਨ ਇਹ ਹੁੰਦੇ ਆ ਜਿੱਥੇ ਕਿ ਜਿਹੜੇ ਮਾਹੌਲ 'ਚ ਜ਼ਿਆਦਾ ਝਗੜਾ ਹੋ ਰਿਹਾ ਆ, ਜ਼ਿਆਦਾ ਅਣਬਣ ਹੋ ਰਹੀ ਆ, ਜ਼ਿਆਦਾ ਲੜਾਈ ਹੋ ਰਹੀ ਆ, ਉਹ ਕ੍ਰਿਸਮਸ ਡੇ 'ਤੇ ਨਿਊ ਈਅਰਸ ਡੇ 'ਤੇ ਉਹਨਾਂ ਨੂੰ ਸਾਰਾ ਕੁਝ ਬੰਦ ਹੁੰਦਾ ਇੱਕ ਕਿਸਮ ਦਾ। ਬਾਹਰ ਹੋਰ ਕਿਤੇ ਜਾਣ ਲਈ ਉਹਨਾਂ ਨੇ ਕਿ ਕੋਈ ਕਿਤੇ ਹੁੰਦਾ ਨਹੀਂ, ਆਪਣੇ ਸ਼ੋਪਾਂ ਵੀ ਬੰਦ ਹੁੰਦੀਆਂ ਹੈਗੀਆਂ, ਪੱਬ ਪੁੱਬ ਵੀ ਬੰਦ ਹੁੰਦੇ ਹੈਗੇ ਆ। ਸੋ ਉਹਨਾਂ ਦਿਨਾਂ 'ਚ ਜਿਹੜੇ ਝਗੜ ਰਹੇ ਆ, ਭਿੜ ਰਹੇ ਆ ਕਿਸਮ ਦੇ, ਉਹ ਇਕੱਠੇ ਟਾਈਮ ਸਪੈਂਡ ਕਰਦੇ ਆ, ਹੋਰ ਲੜਾਈਆਂ ਹੁੰਦੀਆਂ ਜਾਂ ਹੋਰ ਝਗੜਾ ਹੁੰਦਾ। ਦੂਸਰੀ ਗੱਲ ਕੰਮ ਕਰ ਲਿਆ ਕਰੋ, ਲੜਨਾ ਜ਼ਰੂਰ ਹੁੰਦਾ, ਉਹ ਵੀ ਦਿਨ ਸੁੱਧ ਤੇ। ਦੂਸਰੀ ਗੱਲ ਆ 12ਵਾਂ ਮਹੀਨਾ ਹੁੰਦਾ ਹੈ, ਜਿੱਦਾਂ ਹੁਣ ਇਹਨਾਂ ਮੁਲਕਾਂ 'ਚ ਤਾਂ ਖਾਸ ਕਰਕੇ ਹੁਣ ਆਪਾਂ ਮੰਨ ਲਓ ਦਸੰਬਰ 'ਚ ਜ਼ਿਆਦਾ ਖਾ ਹੋ ਜਾਂਦਾ, ਆਪਾਂ ਕਹਿੰਦੇ ਹਾਂ ਵੀ ਜਦੋਂ ਜਨਵਰੀ ਆਊਗੀ ਆਪਾਂ ਡਾਇਟ 'ਤੇ ਜਾਣਾ, ਆਪਾਂ ਕਈ ਸੁਧਾਰ ਕਰਨੇ ਆ ਵੀ ਇਸ ਸਾਲ ਆਹ ਕਮੀਆਂ ਸੀਗੀਆਂ, ਅਸੀਂ ਆਉਣ ਵਾਲੇ ਸਾਲ 'ਚ ਅਸੀਂ ਆਹ ਚੀਜ਼ਾਂ ਕਰਨੀਆਂ ਹੈਗੀਆਂ, ਆਪਣਾ ਜੀਵਨ ਸੰਵਾਰਨਾ ਹੈਗਾ ਜਾਂ ਆਹ ਕਈ ਕੁਛ ਕਰਨਾ ਹੈਗਾ। ਸੋ ਕਈ ਜਿਹੜੇ ਲੜ ਰਹੇ ਆ ਜਾਂ ਝਗੜ ਰਹੇ ਆ ਜਾਂ ਉਹਨਾਂ ਦੇ ਮੈਰਿਜ ਟਰਬਲ 'ਚ ਆ, ਉਹ ਸੋਚਦੇ ਆ ਵੀ ਹੁਣ ਅਸੀਂ ਲਕੀਰ ਵਧਣੀ ਆ, ਹੁਣ ਅਸੀਂ ਇੱਦਾਂ ਚਾਹੁੰਦੇ ਹੈਗੇ ਆ ਵੀ ਅਸੀਂ ਵੱਖ ਹੋ ਜਾਈਏ, ਸੈਪਰੇਟ ਹੋ ਜਾਈਏ ਅਤੇ ਨਵੀਂ ਸ਼ੁਰੂਆਤ ਹੋਵੇ। ਸੋ ਖਾਸ ਕਰਕੇ ਜਿੱਦਾਂ ਕਿ ਤੁਸੀਂ ਕਿਹਾ ਜਨਵਰੀ 'ਚ ਮੇਰੇ ਐਕਸਪੀਰੀਅੰਸ ਦੇ ਵਿੱਚ ਵੀ ਲੋਕੀ ਜ਼ਿਆਦਾ ਐਡਵਾਈਸ ਇਸ ਮਹੀਨੇ 'ਚ ਲੈਂਦੇ ਆ, ਬਟ ਥੋੜ੍ਹੀ ਜਿਹੀ ਹੁਣ ਆਪਣੇ 2 ਸਾਲਾਂ 'ਚ ਤਾਂ ਹਰ ਇੱਕ ਦਿਨ ਹੀ ਇੱਕ ਕਿਸਮ ਦਾ ਕ੍ਰਿਸਮਸ ਡੇ ਅਤੇ ਨਿਊ ਈਅਰਸ ਡੇ ਰਿਹਾ ਹੈਗਾ ਲੋਕਡਾਊਨ ਕਰਕੇ, ਪੈਂਡੈਮਿਕ ਕਰਕੇ। ਸੋ ਦਿਸ ਈਅਰ ਥੋੜ੍ਹਾ ਜਿਹਾ ਬਦਲਾਵ ਦੇਖ ਰਹੇ ਹੈਗੇ ਆ, ਪਰ ਆਮ ਤੌਰ 'ਤੇ ਤੁਸੀਂ ਬਿਲਕੁਲ ਸਹੀ ਆ, ਜਨਵਰੀ ਦੇ ਮਹੀਨੇ 'ਚ ਹੀ ਕਈ ਚੀਜ਼ਾਂ ਗਾਂਹ ਹੋਣੀਆਂ ਹੈਗੀਆਂ। ਜਿਹੜਾ ਇਹ ਲੋਕਡਾਊਨ ਦਾ ਇਹਦਾ ਵੀ ਫਰਕ ਪਿਆ, ਇੱਥੇ ਵੀ ਜੋ ਲੋਕ ਜ਼ਿਆਦਾ ਲੜੇ ਹੁਣ, ਡਿਵੋਰਸ ਅਪ ਹੋ ਗਏ? ਬਿਲਕੁਲ, ਡਿਵੋਰਸ ਹੀ ਨਹੀਂ ਇਕੱਲੇ। ਸੋ ਮੰਨ ਲਓ ਆਮ ਤੌਰ 'ਤੇ ਜਨਤਾ 'ਤੇ ਪਾਬੰਦੀ ਸੀਗੀ, ਉਹ ਕਿਤੇ ਬਾਹਰ ਜਾ ਨਹੀਂ ਸਕਦੇ ਸੀ। ਸੋ ਹੁਣ ਤੁਸੀਂ ਮੰਨ ਲਓ ਵੀ 2 ਸ਼ਖਸੀਅਤਾਂ ਇੱਕ ਛੱਤ ਥੱਲੇ ਰਹਿ ਰਹੀਆਂ, ਨਾਲ ਸ਼ਾਇਦ ਹੋਰ ਐਕਸਟੈਂਡਡ ਫੈਮਿਲੀ ਵੀ ਆ, ਬੱਚੇ ਵੀ ਆ ਯੰਗ, ਅਤੇ ਫਿਰ ਕਈ ਇੱਦਾਂ ਦੀਆਂ ਪ੍ਰੋਬਲਮਾਂ ਵੀ ਆਈਆਂ ਵੀ ਕੋਈ ਕਹਿੰਦਾ ਵੀ ਜੇ ਅਸੀਂ ਇੱਕ ਛੱਤ ਥੱਲੇ ਰਹਿਣਾ ਆ ਅਤੇ ਮੈਂ ਤਾਂ ਰਹਿ ਨਹੀਂ ਸਕਦਾ ਇੱਥੇ, ਜਾਂ ਮੈਂ ਨਹੀਂ ਰਹਿ ਸਕਦੀ, ਜਾਂ ਤੂੰ ਨਹੀਂ ਰਹਿ ਸਕਦਾ ਇੱਥੇ, ਤੂੰ ਨਹੀਂ ਰਹਿ ਸਕਦੀ, ਸੋ ਤੁਸੀਂ ਨਿਕਲੋ ਇੱਥੋਂ। ਤੁਹਾਨੂੰ ਯਾਦ ਹੋ ਉਸ ਟਾਈਮ 'ਤੇ ਜਿਹੜੀ ਆਪਣੀ ਹੁਣ ਇਸ ਟਾਈਮ 'ਤੇ ਸਰਕਾਰ ਚੱਲ ਰਹੀ ਆ, ਉਹਨਾਂ ਨੇ ਕਈ ਗਾਈਡੈਂਸ ਵੀ ਦਿੱਤੀ ਸੀ ਵੀ ਜਿਹੜੇ ਪੇਰੈਂਟਸ ਵੱਖ ਰਹਿ ਰਹੇ ਆ ਅਤੇ ਤੁਸੀਂ ਨਿਆਣਿਆਂ ਨੂੰ ਮਿਲਣਾ ਚਾਹੁੰਦੇ ਆ, ਤੁਸੀਂ ਬਾਹਰ ਆ ਸਕਦੇ ਆ ਜਾਂ ਇੱਦਾਂ ਕੰਟੈਕਟ ਲਈ। ਸੋ ਤੁਸੀਂ ਪਾਰਕ 'ਚ ਮਿਲ ਲਓ। ਹਾਂ ਬਿਲਕੁਲ, ਜਾਂ ਉਹਨਾਂ ਦਾ ਤੁਸੀਂ ਜੇ ਹੁਣ ਮੰਨ ਲਓ ਤੁਸੀਂ ਗੱਡੀ 'ਚ ਜਾ ਰਹੇ ਸੀਗੇ ਅਤੇ ਤੁਹਾਡੇ ਨਾਲ ਬੱਚੇ ਆ, ਪੁਲਿਸ ਨੇ ਰੋਕ ਲਿਆ ਵੀ ਤੁਸੀਂ ਆਹ ਕੀ ਕਰ ਰਹੇ ਆ, ਤੁਹਾਨੂੰ ਤਾਂ ਕਿਹਾ ਅੰਦਰ ਰਹਿਣ ਨੂੰ, ਅਤੇ ਉਹ ਫਿਰ ਕਹਿੰਦੇ ਸੀ ਵੀ ਨਹੀਂ ਸਾਡਾ ਆਰਡਰ ਆ ਕੋਰਟ ਰਾਹੀਂ ਜਾਂ ਸਾਡੇ 'ਚ ਮਾਪੇ 'ਚ ਅਸੀਂ ਸਮਝੌਤਾ ਕੀਤਾ ਆ ਵੀ ਅਸੀਂ ਨਿਆਣਿਆਂ ਨੂੰ ਮਿਲਣਾ ਚਾਹੁੰਦੇ ਹਾਂ। ਸੋ ਕਈ ਪ੍ਰੋਬਲਮਾਂ ਆਈਆਂ ਉਸ ਟਾਈਮ 'ਤੇ, ਫਿਰ ਥੋੜ੍ਹਾ ਜਿਹਾ ਅਣਦੇਖੀ ਚੀਜ਼ ਵੀ ਸੀ ਇਹ ਲੋਕਡਾਊਨ ਦੀ, ਅਤੇ ਕਈ ਹੋਰ ਇਸ਼ੂਜ਼ ਵਿੱਚ ਆਏ, ਪਰ ਆਮ ਤੌਰ 'ਤੇ ਹਾਂਜੀ ਲੋਕਾਂ ਨੇ ਫਿਰ ਡਿਸਾਈਡ ਕਰ ਲਿਆ। ਹੁਣ ਕਈ ਲੋਕੀ ਲਾਈਫ ਡਿਸੀਜਨਸ ਲੈ ਰਹੇ ਆ ਇਸ ਟਾਈਮ 'ਤੇ ਵੀ ਅਸੀਂ ਹੁਣ ਬੰਨੇ ਰਹੇ ਹਾਂ 2 ਸਾਲਾਂ ਲਈ, ਅਸੀਂ ਅਗਲੇ 10 ਸਾਲ 20 ਸਾਲ 30 ਸਾਲ ਇੱਦਾਂ ਨਹੀਂ ਕੱਟਣੇ ਹੈਗੇ, ਅਸੀਂ ਚਾਹੁੰਦੇ ਹਾਂ ਵੀ ਸਾਡੀ ਲਾਈਫ 'ਚ ਕੋਈ ਸੁਧਾਰ ਆਵੇ, ਅਸੀਂ ਰੋਜ਼ ਦੇ ਰੋਣੇ ਧੋਣੇ
ਤੋਂ ਬਚੀਏ ਤੇ ਆਪਣੇ ਲਾਈਫ ਸਵਾਰੀਏ ਜਾਂ ਸੈਪਰੇਟ ਹੋਈਏ ਜਾਂ ਕੋਈ ਹੋਰ ਨਵਾਂ ਡਾਇਰੈਕਸ਼ਨ ਦੇਖੀਏ। ਓਕੇ, ਸੋ ਜੇ ਹੁਣ ਕਰੋ ਕਿ ਸਮਝ ਲਓ ਕਿ ਕ੍ਰਿਸਮਸ ਹੋ ਗਈ, ਹਾਂਜੀ, ਨਵਾਂ ਸਾਲ ਹੋ ਗਿਆ, ਹਾਂਜੀ, ਥੋੜ੍ਹਾ ਜੁੱਤ ਪ੍ਰੇਤ ਹੋ ਵੀ ਗਿਆ ਘਰ, ਜਾਂ ਤੂੰ ਮੈਂ ਹੋ ਗਈ, ਤਾਂ ਫਿਰ ਹੁਣ ਦੋ ਪੱਖ ਕਹਿੰਦੇ ਆਪਾਂ ਨਹੀਂ ਰਹਿਣਾ ਇਕੱਠੇ, ਦੈਨ ਫਿਰ ਨੈਕਸਟ ਸਟੈਪਸ ਕੀ ਹੁੰਦੇ ਆ? ਫਿਰ ਜੋ ਕਹਿੰਦੇ ਆਪਾਂ ਕਿ ਡਿਵੋਰਸ ਕੀ ਹੁੰਦਾ, ਸੈਪਰੇਸ਼ਨ ਕੀ ਹੁੰਦੀ, ਇਹਦੇ ਬਾਰੇ ਥੋੜ੍ਹੀ ਚਾਨਣਾ ਪਾਓ। ਨੈਕਸਟ ਸਟੈਪਸ ਜਦੋਂ ਵੀ ਭਾਜੀ ਤੁਸੀਂ ਮੈਂ ਗ੍ਰੇਟਫੁਲ ਹਾਂ ਜਦੋਂ ਵੀ ਮੈਂ ਸ਼ੋਅ 'ਤੇ ਆਉਣਾ ਹੈਗਾ ਆ, ਮੈਨੂੰ ਇਹ ਓਪਰਚੁਨਿਟੀ ਕਹਿਣ ਲਈ ਦਿੱਤੀ ਜਾਂਦੀ ਹੈਗੀ ਆ ਵੀ ਪਹਿਲੀ ਗੱਲ ਆ ਤੁਸੀਂ ਐਡਵਾਈਸ ਲਓ। ਤੁਸੀਂ ਇਹ ਪਹਿਲਾਂ ਦੇਖੋ ਤੁਸੀਂ ਕਿੱਥੇ ਖੜ੍ਹੇ ਆ, ਤੁਸੀਂ ਕੀ ਕਰ ਸਕਦੇ ਆ। ਹੁਣ ਕਦੇ ਕਦੇ ਇੱਦਾਂ ਹੀ ਕਹਿਣਾ ਵੀ ਅਸੀਂ ਇਕੱਠੇ ਨਹੀਂ ਰਹਿਣਾ ਚਾਹੁੰਦੇ, ਇੰਨਾ ਸਿੰਪਲ ਨਹੀਂ ਹੁੰਦਾ ਜੀ। ਘਰ ਹੁੰਦਾ, ਮੋਰਗੇਜਾਂ ਹੁੰਦੀਆਂ, ਹੋਰ ਕਦੇ ਕਦੇ ਘਰ ਹੁੰਦੇ ਆ, ਐਕਸਟੈਂਡਡ ਫੈਮਿਲੀ ਵੀ ਆ, ਬੱਚੇ ਵੀ ਇਨਵੋਲਵਡ ਆ, ਖਾਤੇ ਵੀ ਆਪਣੇ ਇਕੱਠੇ ਸਾਂਝੇ ਆ, ਅਸੀਂ ਉਹਨਾਂ 'ਚੋਂ ਖਰਚਾ ਕਰਦੇ ਹਾਂ। ਸੋ ਕਈ ਪ੍ਰੋਬਲਮਾਂ ਸਿੰਪਲੀ ਕਹਿਣ ਨਾਲ ਵੀ ਅਸੀਂ ਇਕੱਠੇ ਨਹੀਂ ਰਹਿਣਾ ਚਾਹੁੰਦੇ, ਉਹਨਾਂ ਦਾ ਕੋਈ ਹੱਲ ਇੰਨਾ ਸੌਖਾ ਨਹੀਂ ਹੁੰਦਾ। ਸੋ ਪਹਿਲੀ ਤਾਂ ਗੱਲ ਮੈਂ ਹਮੇਸ਼ਾ ਇੱਦਾਂ ਹੀ ਕਹੂੰਗਾ ਕਿ ਤੁਸੀਂ ਐਡਵਾਈਸ ਲਓ, ਪਹਿਲਾਂ ਜਾਣੋ ਵੀ ਤੁਸੀਂ ਖੜ੍ਹੇ ਕਿੱਥੇ ਆ। ਮੈਂ ਉਹ ਹਮੇਸ਼ਾ ਇੱਦਾਂ ਕਹਿੰਦਾ ਵੀ ਤੁਸੀਂ ਇੱਦਾਂ ਨਹੀਂ ਵੀ ਫੋਨ ਚੱਕ ਲਿਆ, ਵਕੀਲ ਨਾਲ ਗੱਲ ਕਰ ਲਈ ਜਾਂ ਉਹਨਾਂ ਦੇ ਦਫ਼ਤਰ ਪੈਰ ਰੱਖ ਲਿਆ ਅਤੇ ਇਹਦਾ ਮਤਲਬ ਆ ਵੀ ਤੁਸੀਂ ਉਹ ਪ੍ਰੋਸੈਸ 'ਚ ਵੜ ਗਏ ਆ ਜਾਂ ਤੁਸੀਂ ਅਗਲੇ ਪਰਸੋਂ ਨੂੰ ਤੁਸੀਂ ਕਚਹਿਰੀ 'ਚ ਹੋਣਾ। ਇਹਦਾ ਇਹ ਮਤਲਬ ਨਹੀਂ। ਇਹਦਾ ਮਤਲਬ ਇਹ ਆ ਵੀ ਤੁਸੀਂ ਐਡਵਾਈਸ ਲੈ ਰਹੇ ਆ ਇਹ ਜਾਣਨ ਲਈ ਵੀ ਤੁਹਾਡੇ ਕੀ ਆਪਸ਼ਨਸ ਆ, ਤੁਸੀਂ ਕੀ ਕਰ ਸਕਦੇ ਆ, ਘਰ ਨਾਲ ਬਾਅਦ 'ਚ ਕੀ ਹੋਊ, ਕਿਸ਼ਤ ਕਿਹਨੇ ਦੇਣੀ ਆ, ਬੱਚਿਆਂ ਨਾਲ ਕੀ ਹੋਣਾ ਹੈਗਾ ਆ, ਜਿਹੜੇ ਸਾਂਝੇ ਖਾਤੇ ਆ, ਜੇ ਕਾਰਡਸ ਕ੍ਰੈਡਿਟ ਕਾਰਡਸ ਆ, ਤੁਹਾਡੇ ਲੋਨਸ ਆ, ਲਾਇਬਿਲਿਟੀਜ਼ ਆ, ਉਹਨਾਂ ਨਾਲ ਕੀ ਹੋਣਾ ਹੈਗਾ ਆ। ਕਈ ਇਹਦੇ ਵਿੱਚ ਇਸ਼ੂਜ਼ ਆਉਂਦੇ ਆ। ਸੋ ਇਹ ਜ਼ਰੂਰੀ ਆ ਵੀ ਪਹਿਲੀ ਤਾਂ ਗੱਲ ਆ ਵੀ ਜੇ ਤੁਸੀਂ ਇਹਨਾਂ ਚੀਜ਼ਾਂ 'ਚੋਂ ਕੰਫਿਊਜ਼ ਆ। ਹੁਣ ਅਸੀਂ ਕਦੇ ਕਦੇ ਇਹ ਚੀਜ਼ ਦੇਖੀ ਦੀ ਆ ਕਿ ਕਈ ਲੋਕੀ ਕਹਿੰਦੇ ਆ ਵੀ ਸਾਨੂੰ ਇਹ 4 ਸਾਲ ਪਹਿਲਾਂ ਕਰਨੀ ਚਾਹੀਦੀ ਸੀ ਚੀਜ਼, 5 ਸਾਲ ਵੀ ਅਸੀਂ ਤਾਂ ਬੜੇ ਦੁਖੀ ਰਹੇ ਹਾਂ ਪਰ ਸਾਨੂੰ ਸਮਝ ਨਹੀਂ ਕੁਛ ਲੱਗਦਾ ਸੀ। ਮੈਂ ਸ਼ੌਪ 'ਤੇ ਚਲ ਜਾਣਾ ਅਤੇ ਮੈਨੂੰ ਕਿਸੇ ਨੇ ਆਹ ਚੀਜ਼ ਦੱਸਣੀ, ਕੋਈ ਵਿੱਚੋਂ ਲੰਘਿਆ ਸੀ ਇਸ ਚੀਜ਼ ਦੇ, ਮੈਂ ਉਹਨਾਂ ਨੂੰ ਕੁਛ ਪੁੱਛਿਆ, ਅਸੀਂ ਮੰਦਿਰ ਮਸਜਿਦ ਗੁਰੂ ਘਰ ਗਏ, ਸਾਨੂੰ ਉੱਥੋਂ ਆਹ ਪਤਾ ਲੱਗਾ। Always get good legal advice. Yes. That's what I would propose. That's the first step. Because ਕੱਲਾ ਇਹ ਨਹੀਂ ਵੀ ਅਸੀਂ ਮੈਰਿਜ ਬ੍ਰੇਕਡਾਊਨ ਹੋ ਗਈ ਆ ਅਸੀਂ ਉਹ ਡਿਵੋਰਸ ਦਾ ਸਰਟੀਫਿਕੇਟ ਚਾਹੁੰਦੇ ਆ, ਉਹਦੇ ਨਾਲ ਦੀ ਨਾਲ ਬੱਚਿਆਂ ਨਾਲ ਕੀ ਹੋਣਾ ਅਤੇ ਫਾਈਨੈਂਸ਼ਲੀ ਤੁਹਾਡੇ ਨਾਲ ਕੀ ਹੋਣਾ ਉਹ ਵੀ ਤੈਅ ਕਰਨਾ ਅਤੇ ਸੋਚਣਾ ਗਾਂ ਲਈ ਬੜਾ ਜ਼ਰੂਰੀ ਆ। ਸੋ ਇਹਦੇ ਵਿੱਚ ਕਈ ਐਸਪੈਕਟਸ ਆ ਜਾਂਦੇ ਆ। ਹੁਣ ਜਿਹੜਾ ਜੇ ਆਪਾਂ ਲੀਗਲੀ ਵਿਆਹ ਕੀਤਾ ਹੈ ਨਾ, ਸੋ ਉਹਨੂੰ ਆਪਾਂ ਉਹ ਤੋਂ ਛੁਟਕਾਰਾ ਲੈਣ ਲਈ ਸਾਨੂੰ ਲੀਗਲੀ ਡਿਵੋਰਸ ਵੀ ਕਰਨਾ ਪੈਣਾ। ਹਾਂਜੀ, ਬਹੁਤ ਲੋਕ ਕਹਿੰਦੇ ਕਿ ਜੀ ਆਟੋਮੈਟਿਕ ਨਹੀਂ ਹੁੰਦਾ ਇਹ ਡਿਵੋਰਸ, ਅਤੇ ਮੈਂ ਹੁਣ ਕਹਿੰਦਾ ਹੁੰਦਾ ਤੁਹਾਡਾ ਵਿਆਹ ਆਟੋਮੈਟਿਕ ਹੋਇਆ ਸੀ ਜੀ, ਤੁਹਾਡੇ ਨਿਆਣੇ ਆਟੋਮੈਟਿਕ ਹੋਏ ਸੀ, ਕਈਆਂ ਦੇ ਤਾਂ ਹੋ ਵੀ ਗਏ। ਹਾਂ, ਤੁਹਾਡਾ ਬਿਜਲੀ ਗਈ ਹੁੰਦੀ, ਤੁਹਾਡਾ ਇੱਕ ਕੋਟ ਇਹ ਵਰਤ ਰਹੇ ਆ ਭਾਜੀ 10-12 ਸਾਲ ਹੋ ਗਿਆ ਹੁਣ, ਤੁਹਾਨੂੰ ਪਤਾ ਆਪਾਂ ਨੂੰ ਵੀ ਇਕੱਠਿਆਂ ਨੂੰ ਇੰਨਾ ਚਿਰ ਹੋ ਗਿਆ। ਇਹ ਚੀਜ਼ ਮੈਨੂੰ ਕਦੇ ਸਮਝ ਨਹੀਂ ਲੱਗੀ ਅਤੇ ਅਕਸਰ ਅੱਜ ਤੱਕ ਵੀ ਇਹ ਪੁੱਛੀ ਜਾਂਦੀ ਆ। ਫੋਨ ਕਾਲ ਆਇਆ ਐਵਰੀਡੇ, ਫੋਨ ਕਾਲ ਆਇਆ ਨਾ ਵੀ ਭਾਜੀ ਹੁਣ ਸਾਨੂੰ ਅਸੀਂ ਸਾਨੂੰ ਹੁਣ ਹੋ ਗਏ ਆ ਜਿੱਦਾਂ 6 ਮਹੀਨੇ ਹੋ ਗਏ ਜੁਦੇ ਰਹਿੰਦਿਆਂ ਨੂੰ, ਆਟੋਮੈਟਿਕਲੀ ਹੋ ਗਿਆ। ਮੇਰਾ ਵੀ ਇਹ ਹੁੰਦਾ ਵੀ ਤੁਹਾਡਾ ਵਿਆਹ ਨਹੀਂ ਆਟੋਮੈਟਿਕਲੀ ਹੋਇਆ ਸੀ, ਬੱਚੇ ਤਾਂ ਆਟੋਮੈਟਿਕਲੀ ਹੋਏ ਨਹੀਂ, ਹੋ ਜਾਂਦੇ ਆ ਕਦੇ ਤੁਹਾਨੂੰ ਦੱਸਾਂਗੇ ਤਰੀਕੇ। ਤੇ ਡਿਵੋਰਸ ਤਾਂ ਨਹੀਂ ਹੋ ਸਕਦਾ। ਤੁਹਾਨੂੰ ਡਿਵੋਰਸ ਦਾ ਜਿਹੜਾ ਤੁਸੀਂ ਅੱਗੇ ਵੀ ਪੁੱਛ ਕੇ ਹਟੇ ਆ ਵੀ ਇਹਦਾ ਪ੍ਰੋਸੀਜਰ ਕੀ ਆ, ਪ੍ਰੋਸੈਸ ਕੀ ਆ, ਅਤੇ ਇਹਦੇ ਵਿੱਚ ਕੁਛ ਮਹੀਨਿਆਂ ਤੱਕ ਬਦਲਾਵ ਵੀ ਆਉਣਾ, ਉਹਦੇ ਬਾਰੇ ਵੀ ਆਪਾਂ ਜ਼ਰੂਰ ਗੱਲ ਕਰਾਂਗੇ। ਕਿਉਂ ਅਫੀਸ਼ੀਅਲੀ ਸਾਡਾ ਵਿਆਹ ਕੋਰਟ ਵਿੱਚ ਹੀ ਹੋਇਆ ਹੁੰਦਾ, ਕੋਰਟ ਮੈਰਿਜ ਜਿਹਨੂੰ ਆਪਾਂ ਕਹਿੰਦੇ ਹਾਂ, ਰਜਿਸਟਰ ਆਫਿਸ 'ਤੇ ਹੁੰਦਾ, ਤਾਂ ਤੁਹਾਡਾ ਫਿਰ ਛੁਟਕਾਰਾ ਵੀ ਕੋਰਟ 'ਚ ਹੀ ਜਾ ਕੇ ਹੋਊਗਾ, ਰਾਈਟ? ਆਟੋਮੈਟਿਕ ਨਹੀਂ ਹੁੰਦਾ ਕੁਛ। ਇਹ ਨਾ ਸਮਝਿਓ ਕਿ ਤੁਸੀਂ ਆਟੋਮੈਟਿਕਲੀ ਡਿਵੋਰਸਡ ਹੈ ਤਾਂ ਤੁਸੀਂ ਦੁਬਾਰਾ ਵਿਆਹ ਕਰਾਉਣ ਚੱਲ ਜਾਓ, ਕਿ ਉਹ ਵੀ ਜੁਰਮ ਹੈ। ਮੈਂ ਕਹਿੰਦਾ ਤੁਸੀਂ ਇੱਕ ਟਾਈਮ ਤੇ 2 ਵਿਆਹ ਨਹੀਂ ਰੱਖ ਸਕਦੇ, ਨਹੀਂ ਕਰ ਸਕਦੇ ਲੀਗਲੀ। ਉੱਥੇ ਜੇਲ੍ਹ ਹੁੰਦੀ ਹੈ। ਮੈਂ ਇੱਕ ਬੰਦੇ ਨੂੰ ਜਾਣਦਾ ਸੀ, ਉਹਨੂੰ 2 ਸਾਲ ਦੀ ਜੇਲ੍ਹ ਹੋਈ। ਹਾਂਜੀ, ਅਤੇ ਮੈਂ ਕਿਹਾ ਪਹਿਲਾਂ ਤਾਂ ਰੀਅਲੀ ਤੂੰ ਤਾਂ ਬਚ ਹੀ ਗਿਆ, ਕਿਉਂਕਿ 2 ਵਹੁਟੀਆਂ ਨਾਲ ਤਾਂ ਉੱਦਾਂ ਹੀ ਜੇਲ੍ਹ ਚੰਗੀ ਆ। ਹਾਂਜੀ, ਹਾਂ, ਮੈਂ ਕਿਹਾ ਇੱਕ ਤਾਂ ਮਸੀ ਸਾਂਭ ਹੁੰਦੀ ਆ ਜਨਤਾ ਤੋਂ, ਤੇ ਤੇਰੇ ਤੋਂ 2 ਸੀਗੀਆਂ, ਉਹਦੇ ਨਾਲ ਜੇਲ੍ਹ ਹੀ ਚੰਗੀ ਆ। ਹਾਂਜੀ, actually jailed him for bigamy. Yeah. It's an offense. It's a criminal. A guy was jailed, and he goes, it was
all right. All right key. And he goes, well, I wasn't getting on with the first wife, and the second one भी थोड़ी टैं टैं करन लग पई सी। मैं कहा चल ਵਧੀਆ। मैं कहा जेल ਤੋਂ ਤੀਜੀ ਬੋਟੀ ਮਿਲ ਗਈ ਹੋਣੀ। But so it's a ਜਦੋਂ ਤੁਸੀਂ ਇਸ ਮੁਲਕ ਦੇ ਵਿੱਚ ਵਿਆਹ ਕਰਦੇ ਆ ਤੁਹਾਨੂੰ ਹਰਾ ਇੱਕ ਸਰਟੀਫਿਕੇਟ ਮਿਲਦਾ ਹੈਗਾ ਆ ਲੰਬਾ ਆ ਤੇ ਉਹ ਹੁਣ ਅਕਸਰ ਆਪਾਂ ਭੁੱਲ ਜਾਈਦਾ ਆ ਉਸ ਮੁਕਾਮ ਤੱਕ ਪਹੁੰਚਣ ਲਈ ਸਾਨੂੰ ਪਹਿਲਾਂ ਤਾਂ ਜਦੋਂ ਆਪਾਂ ਵਿਆਹ ਕਰਨ ਲੱਗੇ ਹੁੰਦੇ ਆ ਆਪਾਂ ਨੂੰ ਰਜਿਸਟਰੀ ਜਾ ਕੇ ਨੋਟਿਸ ਲਾਉਣਾ ਪੈਂਦਾ 28 ਦਿਨ ਦਾ ਹਾਂ ਅੱਗੇ 14 ਦਿਨ ਦਾ ਹੁੰਦਾ ਸੀ ਸੋ ਸਾਰਿਆਂ ਨੂੰ ਦੱਸਣਾ ਪੈਂਦਾ ਵੀ ਅਸੀਂ ਵਿਆਹ ਕਰਨ ਲੱਗੇ ਆ ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗਾ ਆਬਜੈਕਸ਼ਨ ਜਿਹਨੂੰ ਆਉਂਦਾ ਇਦਾਂ ਹੀ ਜਦੋਂ ਤੁਸੀਂ ਡਿਵੋਰਸ ਕਰਦੇ ਆ ਪ੍ਰੋਸੀਜਰ ਰਾਹੀਂ ਲੰਘਣਾ ਪੈਂਦਾ ਨੋਟਿਸ ਇੱਕ ਕੋਰਟ ਆਰਡਰ ਇੱਕ ਆਉਂਦਾ ਹੁੰਦਾ ਜਿਹੜੀ ਡਿਕਰੀ ਨਾਈਸਾਈ ਆ ਡਿਵੋਰਸ ਦੇ ਵਿੱਚ ਦਿੱਤੀ ਜਾਂਦੀ ਹਿਸਟੋਰੀਕਲੀ ਉਹਦਾ ਮਤਲਬ ਇਹ ਸੀਗਾ ਵੀ ਇੱਕ ਪੀਰੀਅਡ ਆਫ ਟਾਈਮ ਸੀ ਜਿੱਥੇ ਦੋਨਾਂ ਪਾਰਟੀਆਂ ਨੂੰ ਪਤਾ ਲੱਗ ਜਾਵੇ ਵੀ ਸਾਡਾ ਡਿਵੋਰਸ ਹੋਣ ਲੱਗਾ ਆ ਤੇ ਜਦੋਂ ਇਹ ਜਿਹੜਾ ਅੱਜ ਕਾਨੂੰਨ ਚੱਲ ਰਿਹਾ ਹੈਗਾ ਆ 1973 ਤੋਂ ਇਹ ਚੱਲ ਰਿਹਾ ਨੀਲੀ 50 ਸਾਲ ਹੋ ਗਏ ਇਸ ਕਾਨੂੰਨ ਨੂੰ ਚੱਲਦੇ ਨੂੰ ਤੇ ਉਹ ਜਦੋਂ ਪਹਿਲਾਂ ਇਹ ਕਾਨੂੰਨ ਨਿਕਲਿਆ ਹੈਗਾ ਆ ਤੇ ਕਈਆਂ ਨੇ ਕਹਿਣਾ ਵੀ ਇਹ ਤਾਂ ਵਾਕਿਆ ਸਾਡਾ ਡਿਵੋਰਸ ਹੋਣ ਲੱਗਾ ਰਹਿਣ ਹੀ ਦਿਓ ਤੇ ਉਹਨਾਂ ਨੇ ਕੈਂਸਲ ਕਰ ਦੇਣਾ ਪਰ ਹੁਣ ਇੰਨਾ ਜਿਹੜਾ ਕੈਂਸਲੇਸ਼ਨ ਹੁੰਦੀ ਆ ਉਹ ਬਹੁਤ ਹੀ ਰਹਿ ਰਿਹਾ ਮੈਂ ਆਪ ਵੀ ਪ੍ਰੈਕਟਿਸ 'ਚ 2-3 ਵਾਰੀ ਇਹ ਚੀਜ਼ ਨੂੰ ਦੇਖਿਆ ਹੈਗਾ ਆ ਸੋ ਪਹਿਲੀ ਤਾਂ ਗੱਲ ਆ ਤੁਹਾਨੂੰ ਜਦੋਂ ਡਿਵੋਰਸ ਹੁੰਦਾ ਆ ਉਹ ਮੁੜ ਕੇ ਆਪਾਂ ਜੇ ਜਾਈਏ ਆਟੋਮੈਟਿਕਲੀ ਨਹੀਂ ਹੁੰਦਾ ਤੁਹਾਨੂੰ ਕੋਰਟ ਜਾਣਾ ਪੈਂਦਾ ਤੁਹਾਨੂੰ ਜਿਹੜਾ ਹੁਣ ਕਦੇ ਤਾਂ ਸਾਨੂੰ ਮੈਰਿਜ ਸਰਟੀਫਿਕੇਟ ਆਉਂਦਾ ਅਸੀਂ ਲੈ ਲਈਦਾ ਕਲਾਇੰਟ ਤੋਂ ਤੇ ਉਹ ਕਹਿੰਦੇ ਵੀ ਹਾਂ ਤੁਸੀਂ ਕੀ ਕਰਨ ਲੱਗੇ ਆ ਕਲਾਇੰਟ ਸਾਡਾ ਮੈਰਿਜ ਸਰਟੀਫਿਕੇਟ ਫੜ ਲਿਆ ਵੀ ਮੈਰਿਜ ਸਰਟੀਫਿਕੇਟ ਕੋਰਟ ਨੂੰ ਦਿਖਾ ਲਾਂਗੇ ਤੇ ਤੁਹਾਡਾ ਪਟੀਸ਼ਨ ਜਿਹੜਾ ਆ ਉਹ ਇਸ਼ੂ ਹੋਊਗਾ ਤੇ ਜਿਹੜੀ ਫਿਰ ਕੋਰਟ ਆ ਉਹ ਮੈਰਿਜ ਸਰਟੀਫਿਕੇਟ ਰੱਖ ਲੈਂਦੀ ਆ ਕਿਉਂਕਿ ਜਦੋਂ ਤੁਹਾਡਾ ਡਿਵੋਰਸ ਹੋ ਗਿਆ ਉਹ ਚੀਜ਼ ਤਾਂ ਰੱਦ ਹੀ ਹੋ ਗਈ ਨਹੀਂ ਜੇ ਤੁਸੀਂ ਮੈਰਿਜ ਹੀ ਨਹੀਂ ਰੱਖੀ ਤਾਂ ਸਰਟੀਫਿਕੇਟ ਮੱਥੇ ਤੇ ਲਾ ਕੇ ਲਗਾਓ ਫਿਰਨਾ ਤੁਸੀਂ ਹਾਂ ਸਰਟੀਫਿਕੇਟ ਨੰਬਰ ਆਤੇ ਇਹ ਆਉਂਦਾ ਏਦਾਂ ਹੀ ਹੁੰਦਾ ਜਦੋਂ ਤੁਸੀਂ ਇੰਡੀਅਨ ਪਾਸਪੋਰਟ ਨਾ ਜਦੋਂ ਬ੍ਰਿਟਿਸ਼ ਮਿਲ ਜਾਂਦਾ ਤਾਂ ਫਿਰ ਪਹਿਲਾਂ ਤਾਂ ਸਾਰੀ ਉਮਰ ਬੰਦਾ ਤੜਪਦਾ ਰਹਿੰਦਾ ਕਿ ਬ੍ਰਿਟਿਸ਼ ਮਿਲ ਜਦੋਂ ਬ੍ਰਿਟਿਸ਼ ਅੱਛਾ ਇਹ ਦੇਣਾ ਪਊ ਇੰਡੀਅਨ ਵਾਲਾ ਇਹ ਦੇਣਾ ਪਊ ਇਹਨੂੰ ਹੁਣ ਧੂਫ ਦੇਣੀ ਹੁਣ ਦੇਣੀ ਤੁਸੀਂ ਕਿਹਨੂੰ ਦੇ ਦਿਓ ਮੁੜ ਕੇ ਸੋ ਇਹ the other thing is ਤੁਸੀਂ ਨਾਈਸਾਈ ਤਾਂ ਐਬਸੋਲੂਟ ਦੀ ਗੱਲ ਕੀਤੀ ਹੈ ਹਾਂਜੀ ਸੋ ਇਹਨੂੰ ਆਪਾਂ ਹੁਣ there wasn't a phrase for it so ਮੈਂ ਇਹਨੂੰ ਪਿਆਰ ਨਾਲ ਕੱਚਾ ਪੱਕਾ ਡਿਵੋਰਸ ਰੱਖ ਲਿਆ ਹੈ ਨਾ ਕਿ ਇੱਕ ਕੱਚਾ ਡਿਵੋਰਸ ਹੁੰਦਾ ਜਿਹਨੂੰ ਨਾਈਸਾਈ ਸੱਦਦੇ ਆ ਤੇ ਤੁਹਾਨੂੰ ਸ਼ਾਇਦ ਕਹਿਣਾ ਨਹੀਂ ਤੁਸੀਂ ਚੇਤਾ ਰੱਖ ਲਿਓ ਨਾਈਸ ਵਾਲਾ ਡਿਵੋਰਸ ਹੁੰਦਾ ਪਹਿਲਾ ਤੇ ਦੂਜਾ ਹੁੰਦਾ ਐਬਸੋਲੂਟ ਜਿਹਨੂੰ ਆਪਾਂ ਪੰਜਾਬੀ ਸਲੂਟ ਵਾਲਾ ਕਰਦੀ ਆ ਸੋ ਇਹਦੇ ਚੋਂ ਸਹੀ ਕਿਹੜਾ ਹੁੰਦਾ ਜਾਂ ਪੱਕਾ ਡਿਵੋਰਸ ਕਿਹੜਾ ਹੁੰਦਾ ਇਹਦੇ ਚੋਂ ਤੇ ਸਹੀ ਕੀ ਹੁੰਦਾ ਇਹਨਾਂ 'ਚ ਫਰਕ ਕੀ ਆ ਜੋ ਅਕਸਰ ਲੋਕਾਂ ਨੂੰ ਜਦੋਂ ਮੈਂ ਡਿਵੋਰਸ ਸਰਟੀਫਿਕੇਟ ਮੰਗਦਾ ਜਦੋਂ ਕਹਾਂ ਵਿਆਹ ਦਾ ਕੇਸ ਲਾਉਣਾ ਹੁੰਦਾ ਤੇ ਉਹ ਨਾਈਸਾ ਹੀ ਲਿਆਂਦੇ ਜੇ ਮੈਂ ਪੁੱਛਦਾ ਕਿ ਡਿਵੋਰਸ ਤੁਹਾਡਾ ਨਹੀਂ ਪੱਕਾ ਕਿੱਥੇ ਆ ਐਬਸੋਲੂਟ ਕਿੱਥੇ ਆ ਉਹ ਤਾਂ ਹੈ ਨਹੀਂ ਜੀ So and then I find them actually they're not divorced until they get an absolute, that's right so ਇਦਾਂ ਜਿਹੜੀ ਤੁਸੀਂ ਗੱਲ ਕਰਕੇ ਹਟੇ ਆ ਥੋੜਾ ਜਿਹਾ ਮੈਂ ਆਫ ਟਰੈਕ ਲੈ ਕੇ ਜਾ ਰਿਹਾ ਤੁਸੀਂ ਕਹਿੰਦੇ ਆ ਵੀ ਨਾਈਸ ਆਈ ਨੂੰ ਨਾਈਸ ਕਿਉਂ ਇੱਕ ਵਾਰੀ ਮੈਂ ਕਿਸ ਨੂੰ ਸਮਝਾ ਰਿਹਾ ਸੀ ਤੇ ਮੈਂ ਕਿਹਾ ਤੁਹਾਡਾ ਐਬਸੋਲੂਟ ਆਉਣਾ ਆ ਉਹਨਾਂ ਦਾ ਜਵਾਬ ਆਇਆ ਵੀ ਵੋਡਕੇ ਵਾਲਾ ਤੇ ਮੈਂ ਕਿਹਾ ਵੀ ਨਹੀਂ ਉਹ ਨਹੀਂ ਤੁਹਾਨੂੰ ਬੋਤਲ ਨਹੀਂ ਮਿਲਣੀ ਇਹਦੇ ਐਂਡ ਜਦੋਂ ਹੋ ਗਿਆ ਇਹ ਤੁਹਾਨੂੰ ਸਰਟੀਫਿਕੇਟ ਮਿਲਣਾ ਹੈਗਾ ਉਹ ਤਾਂ ਸਾਰੀ ਉਮਰ ਗਮ ਚ ਸ਼ਰਾਬ ਪੀਂਦਾ ਰਿਹਾ ਜਦੋਂ ਡਿਵੋਰਸ ਸਰਟੀਫਿਕੇਟ ਆਉਂਦਾ ਹਾਂ ਬਿਲਕੁਲ ਸੋ ਇਹਦਾ ਜਿਹੜਾ ਮੈਂ ਆਮ ਤੌਰ ਤੇ ਕੁਇਕਲੀ ਇਹ ਪ੍ਰੋਸੀਜਰ ਜਿਹੜਾ ਹੈ ਇਹ ਸਮਝਾ ਦਵਾਂ ਤੁਹਾਨੂੰ ਮਾੜੇ ਸੋ ਜਦੋਂ ਅਸੀਂ ਡਿਵੋਰਸ ਲਾਉਨੇ ਆ ਇਸ ਟਾਈਮ ਤੇ ਜੋ ਕਾਨੂੰਨ ਆ ਉਹਦਾ ਕਹਿਣਾ ਇਹ ਆ ਕਿ ਇੱਕ ਗਰਾਊਂਡ ਹੁੰਦੀ ਆ ਉਹ ਗਰਾਊਂਡ ਦਾ ਇਹ ਮਤਲਬ ਹੁੰਦਾ ਆ ਵੀ ਜਿਹੜਾ ਮੈਰਿਜ ਆ ਉਹ ਬ੍ਰੇਕ ਡਾਊਨ ਹੋ ਗਿਆ ਤੁਹਾਡਾ ਇਰਰੀਟਰੀਵੇਬਲੀ ਮਤਲਬ ਉਹਦਾ ਕੋਈ ਬਚਾਅ ਨਹੀਂ ਹੁਣ ਹੈਗਾ ਮਤਲਬ ਕਿ ਫਿਨਿਸ਼ ਹੀ ਆ ਕੰਮ ਫੇ ਉਹਦੇ ਨਾਲ ਹੁੰਦੇ 5 ਫੈਕਟਸ ਹੁੰਦੇ ਆ ਤੁਹਾਨੂੰ ਇੱਕ ਫੈਕਟ ਦਾ ਸਹਾਰਾ ਲੈਣਾ ਪੈਂਦਾ ਪਹਿਲਾਂ 5 ਵਜ੍ਹਾ ਹੁੰਦੇ ਗਰਾਊਂਡ ਹੁੰਦੇ ਹਾਂ 5 ਗਰਾਊਂਡ ਆ ਜੀ ਡਿਵੋਰਸ ਨਹੀਂ 5 ਫੈਕਟ ਆ ਇੱਕ ਗਰਾਊਂਡ ਹੁੰਦਾ ਆ ਵੀ ਗਰਾਊਂਡ ਆ ਵੀ ਨਹੀਂ ਗਰਾਊਂਡ ਇੱਕ ਹੀ ਆ ਵੀ ਮੈਰਿਜ ਬ੍ਰੇਕ ਡਾਊਨ ਹੋ ਗਿਆ ਜਿਹੜਾ ਉਹ ਗਰਾਊਂਡ ਆ ਤੇ ਫੈਕਟ 5 ਆ ਓਕੇ ਕਿ ਕਿਹੜੇ ਵਜ੍ਹਾ ਦਾ ਹੋਇਆ ਕਿਹੜੇ ਵਜ੍ਹਾ ਤੋਂ ਸੋ ਪਹਿਲਾ ਜਿਹੜਾ ਆਪਣਾ ਫੈਕਟ ਆ ਇਹ ਅਡਲਟਰੀ ਜਿਹਨੂੰ ਕਹਿੰਦੇ ਨਾਜਾਇਜ਼ ਸੰਬੰਧ ਵੀ ਹੋਰ ਕਿਸੇ ਦੇ ਨਾਲ ਤੁਸੀਂ ਵਿਆਹੇ ਆ ਪਰ ਹੋਰ ਕਿਸੇ ਦੇ ਨਾਲ ਮਤਲਬ ਕਿਸੇ ਹੋਰ ਨਾਲ ਆਪਣੀ ਬੀਵੀ ਤੋਂ ਇਲਾਵਾ ਤੁਸੀਂ ਕਿਸੇ ਹੋਰ ਨਾਲ ਇੰਜੋਏ ਕਰ ਰਹੇ ਆ ਜਾਂ ਆਪਣੇ ਹਸਬੈਂਡ ਤੋਂ ਇਲਾਵਾ ਹੋ ਸਕਦਾ ਤੁਸੀਂ ਕਿਸੇ ਹੋਰ ਦੀ ਵਾਈਫ ਨਾਲ ਜਾਂ ਕਿਸੇ ਹਸਬੈਂਡ ਨਾਲ ਇੰਜੋਏ ਕਰਦੇ ਆ ਫਿਰ ਉਹਨਾਂ ਦਾ ਵੀ ਤੁਸੀਂ ਡਿਵੋਰਸ ਕਰਾਉਂਗੇ ਸੁੱਖ ਨਾਲ ਬਟ ਇਟ ਮੀਨਸ ਕਿ ਆਪਣੇ ਹਸਬੈਂਡ ਵਾਈਫ ਤੋਂ ਇਲਾਵਾ ਤੁਹਾਡੇ ਹੋਰ ਕਿਤੇ ਨਾਜਾਇਜ਼ ਸੰਬੰਧ ਬਿਲਕੁਲ ਦੂਸਰਾ ਫੈਕਟ ਹੈਗਾ ਅਨਰੀਜ਼ਨੇਬਲ ਬਿਹੇਵੀਅਰ ਦਾ ਵੀ ਤੁਹਾਨੂੰ ਉਹਨਾਂ ਦੇ ਜਿਹੜੀ ਬਿਹੇਵੀਅਰ ਆ ਉਹਨਾਂ ਦੀ ਸੁਭਾਅ ਨਹੀਂ ਚੰਗਾ ਲੱਗਦਾ ਉਹਨਾਂ ਦਾ ਜੋ ਉਹਨਾਂ ਦੀ ਤੁਹਾਡੀ ਅਣਬਣ ਹੁੰਦੀ ਰਹਿੰਦੀ ਆ ਉਹ ਕਈ ਕਮੀਆਂ ਉਹਨਾਂ 'ਚ ਜਿਹੜੀਆਂ ਤੁਸੀਂ ਪਸੰਦ ਨਹੀਂ ਕਰਦੇ ਤੇ ਸਾਨੂੰ ਉਹ ਲਿਸਟ ਬਣਾ ਕੇ ਕੋਰਟ ਨੂੰ ਦੇਣੀ ਪੈਂਦੀ ਆ ਵੀ ਕੀ ਉਹ ਚੀਜ਼ਾਂ ਹੈਗੀਆਂ
ਕਿ ਤੁਹਾਡੀ ਆਪਸ ਵਿੱਚ ਕਿ ਬਹੁਤ ਕਾਹਤੋਂ ਨਹੀਂ ਬਣਦੀ। ਸੋ ਤੁਸੀਂ ਇਕੱਠੇ ਮਤਲਬ ਕਿ ਤੁਸੀਂ ਇਕੱਠੇ ਬਾਹਰ ਨਹੀਂ ਜਾਂਦੇ, ਸਪੈਂਡ ਟਾਈਮ ਨਹੀਂ ਕਰਦੇ, ਪੈਸਿਆਂ ਦਾ ਕੋਈ ਘਾਲਾ ਮਾਲਾ ਆ, ਇੱਕ ਦੂਸਰੇ ਨੂੰ ਗਾਲਾਂ ਕੱਢ ਰਹੇ ਆ। ਸੁਭਾਅ ਬਹੁਤ ਕੱਬਾ ਹੈ, ਜਿੱਦਾਂ ਕਹਿ ਦਈਦਾ ਕੱਬਾ। ਹਾਂ ਬਿਲਕੁਲ, ਸੁਭਾਅ ਦਾ ਬਹੁਤ ਕੱਬਾ ਹੈ। ਹਾਂਜੀ। ਸੋ ਇਹ ਬਿਹੇਵੀਅਰ ਦਾ ਹੋ ਗਿਆ। ਜਿਹੜਾ ਤੀਜਾ ਆਪਣਾ ਫੈਕਟ ਆ ਉਹ ਹੈਗਾ ਆ ਵੀ 2 ਸਾਲ ਤੋਂ ਬਾਅਦ ਤੁਹਾਨੂੰ ਹੋ ਗਿਆ ਜੁਦੇ ਰਹਿੰਦਿਆਂ ਨੂੰ ਤੇ ਤੁਸੀਂ ਦੋਨੇ ਸਹਿਮਤ ਆ ਡਿਵੋਰਸ ਲਈ। ਉਹਨੂੰ ਸਹਿਮਤੀ ਵਾਲਾ, ਪਰ 2 ਸਾਲ ਤੋਂ ਵੱਧ ਹੋਣੇ ਚਾਹੀਦੇ ਤੁਹਾਨੂੰ ਜੁਦੇ ਰਹਿੰਦਿਆਂ ਨੂੰ। ਇਹ ਨਹੀਂ ਕਿ 2 ਹਫ਼ਤਿਆਂ ਬਾਅਦ ਤੁਸੀਂ ਸਹਿਮਤ ਹੋਏ ਹੋ ਡਿਵੋਰਸ ਤੇ, ਬਿਲਕੁਲ ਫੇਰ ਨਹੀਂ ਹੁੰਦਾ ਜੀ। 2 ਸਾਲ ਤੁਸੀਂ ਅਲੱਗ ਰਹਿ ਰਹੇ ਆ ਤੇ ਤੁਸੀਂ ਸਹਿਮਤ ਹੈ, ਦੋਨੋਂ ਪਾਰਟੀ ਐਗਰੀ, ਜਿਹਨੂੰ ਆਪਾਂ ਸੱਦਦੇ ਹਾਂ। ਹਾਂਜੀ ਬਿਲਕੁਲ। ਚੌਥਾ ਹੈ ਵੀ ਤੁਹਾਨੂੰ 5 ਸਾਲ ਤੋਂ ਵੱਧ ਹੋ ਗਿਆ ਜੁਦੇ ਰਹਿੰਦਿਆਂ ਨੂੰ ਤੇ ਤੁਹਾਨੂੰ ਜ਼ਰੂਰਤ ਨਹੀਂ ਅਗਲੀ ਪਾਰਟੀ ਦੀ ਸਹਿਮਤੀ ਲੈਣ ਲਈ। ਸੋ ਯਾਨੀ ਕਿ ਜੇ ਇੱਕ ਪਾਰਟੀ ਨਾ ਵੀ ਮੰਨਦਾ ਹੋਵੇ ਡਿਵੋਰਸ ਤੋਂ, ਫਿਰ ਵੀ ਤੁਸੀਂ ਲੈ ਸਕਦੇ ਆ। ਨਹੀਂ ਲੈਣਾ ਤਾਂ ਫਿਰ ਜੇ 5 ਸਾਲ ਅਲੱਗ ਹੋ ਗਏ ਫਿਰ ਤੁਸੀਂ ਲੈ ਸਕਦੇ, ਭਾਵੇਂ ਮੰਨੇ ਨਾ ਮੰਨੇ। ਹਾਂ ਬਿਲਕੁਲ। ਪੰਜਵਾਂ ਜਿਹੜਾ ਫੈਕਟ ਹੈ ਅਖੀਰਲਾ, ਉਹ ਇਹ ਆ ਕਿ 2 ਸਾਲ ਤੋਂ ਵੱਧ ਹੋ ਗਿਆ ਤੁਹਾਨੂੰ ਪਤਾ ਹੀ ਨਹੀਂ ਵੀ ਤੁਹਾਡੇ ਹਸਬੈਂਡ ਵਾਈਫ ਕਿੱਥੇ ਆ, ਲਾਪਤਾ, ਗੁੰਮਰਾਹ। ਸੋ ਫੋਰ ਐਗਜ਼ਾਮਪਲ ਇਹ ਕਦੇ ਇਸ ਐਗਜ਼ਾਮਪਲ 'ਚ ਵਰਤਿਆ ਜਾਂਦਾ, ਸਮਝ ਲਓ ਵੀ ਤੁਹਾਡਾ ਹਸਬੈਂਡ ਹੀ ਲਾ ਲਓ ਵੀ ਉਹ ਕਿਤੇ ਫੌਜ ਦੇ ਵਿੱਚ ਸਰਵਿਸ ਕਰਨ ਗਿਆ ਸੀ, ਨਾ ਪਤਾ ਆ ਵੀ ਉਹ ਜੀਂਦੇ ਆ ਨਾ ਮਰਦੇ ਆ, ਉਹ ਕਿਤੇ ਮੁੜ ਕੇ ਆਏ ਨਹੀਂ ਹੈਗੇ ਤੇ ਟੋਟਲੀ ਤੁਹਾਨੂੰ ਪਤਾ ਹੀ ਨਹੀਂ ਵੀ ਉਹ ਹੈਗੇ ਆ ਜਾਂ ਨਹੀਂ, ਜਾਂ ਉਹ ਭੱਜ ਗਿਆ ਜਾਂ ਤੁਹਾਡੀ ਘਰ ਵਾਲੀ ਭੱਜ ਗਈ ਕਿਸੇ ਹੋਰ ਦੇਸ਼ ਚਲ ਗਈ, ਤੁਹਾਨੂੰ ਪਤਾ ਹੀ ਨਹੀਂ ਕਿ ਕਿੱਥੇ ਆ ਜੀ, ਕੋਈ ਤੁਹਾਨੂੰ ਅਤਾ ਪਤਾ ਹੀ ਨਹੀਂ ਕਿ ਡਿਜ਼ਰਸ਼ਨ 2 years ਡਿਜ਼ਰਸ਼ਨ। ਸੋ ਇਹਦੇ ਵਿੱਚ ਫਿਰ ਤੁਹਾਨੂੰ ਸਾਬਿਤ ਵੀ ਕਰਨਾ ਪੈਂਦਾ, ਪ੍ਰੂਵ ਵੀ ਕਰਨਾ ਪੈਂਦਾ ਪੰਜਵੇਂ ਫੈਕਟ ਦੇ ਵਿੱਚ। ਤੁਸੀਂ ਲੱਭਣ ਦੀ ਕੋਸ਼ਿਸ਼ ਕੀਤੀ, ਅਖਬਾਰਾਂ 'ਚ ਵੀ ਕਢਾਇਆ, ਤੁਸੀਂ ਟੈਲੀਵਿਜ਼ਨ 'ਤੇ ਵੀ ਦੱਸਿਆ। ਬਿਲਕੁਲ ਹਾਂ, ਆਪਣੇ DVLA ਨੇ ਵੀ ਪੁੱਛਿਆ, ਟੈਕਸ ਵਾਲਿਆਂ ਨੇ ਵੀ ਪੁੱਛਿਆ ਵੀ ਇਹਨਾਂ ਦਾ ਕੋਈ ਰਿਕਾਰਡ ਹੈਗਾ ਇਹਨਾਂ ਦਾ। ਸੋ ਇਹ ਜਿਹੜੇ ਆ 5 ਫੈਕਟਸ ਹੁੰਦੇ ਆ ਆਮ ਤੌਰ ਦੇ ਵਿੱਚ ਜੋ ਆਪਾਂ ਦੇਖਦੇ ਆ ਪ੍ਰੈਕਟਿਸ ਦੇ ਵਿੱਚ, ਉਹ ਬਿਹੇਵੀਅਰ ਵਾਲਾ ਹੁੰਦਾ ਹੈਗਾ ਆ। ਸਾਡੀ ਬਣਦੀ ਨਹੀਂ ਤੇ ਕਾਹਤੋਂ ਨਹੀਂ ਬਣਦੀ ਤੁਹਾਨੂੰ ਦੱਸਣਾ ਪੈਂਦਾ ਹੈਗਾ ਕੋਰਟ ਨੂੰ। ਸਾਰੀ ਚੀਜ਼ਾਂ ਦੱਸਣੀਆਂ ਪੈਂਦੀਆਂ ਡਿਟੇਲ 'ਚ। ਹਾਂ ਬਿਲਕੁਲ, ਕਿਉਂਕਿ ਇਹ ਇੱਦਾਂ ਦਾ ਗਰਾਊਂਡ ਆ ਕਿ ਜੇ ਤੁਸੀਂ ਨਹੀਂ ਦੱਸਦੇ, ਡਿਟੇਲ ਨਹੀਂ ਦਿੰਦੇ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਟੋਟਲ ਜਿੱਦਾਂ ਕਵਿਤਾ ਇੱਕ ਦੋ ਕੋਰਟ ਨੂੰ ਵੀ ਪੂਰੀ ਸਟੋਰੀ ਤਾਂ ਪੂਰੇ ਜਿੱਦਾਂ ਜਦੋਂ ਗੱਲ ਸੁਣਾਉਣ ਲੱਗ ਜਾਂਦੇ ਜੀ ਤਾਂ ਇੱਦਾਂ ਤਾਂ 20 ਪੇਜ ਲੱਗ ਜੂਗੇ, ਉਹੀ ਨਾ ਫਰੰਟ ਐਂਡ ਬੈਕ। ਬਿਲਕੁਲ। ਸੋ ਸਾਡੇ ਕਹਿਣ 'ਚ ਇੱਦਾਂ ਹੁੰਦਾ ਹੈ ਵੀ 7-8 ਚੀਜ਼ਾਂ ਜ਼ਰੂਰ ਲਿਸਟ ਬਣਾ ਕੇ ਦੱਸੋ, ਉਹਨਾਂ 'ਚੋਂ ਮੇਨ ਚੀਜ਼ਾਂ ਕਿਹੜੀਆਂ ਆ, ਕਿਉਂਕਿ ਜੇ ਉਹਨਾਂ 'ਚ ਵੀ ਇੰਨਾ ਕੋਈ ਦਮ ਨਾ ਹੋਇਆ ਉਹਨਾਂ ਚੀਜ਼ਾਂ 'ਚ ਤੇ ਜਦੋਂ ਕੋਰਟ ਨੇ ਉਹ ਪੇਪਰ ਵਰਕ ਦੇਖੀ, ਕੋਰਟ ਮਨਾ ਕਰ ਸਕਦੀ ਆ, ਕੋਰਟ ਕਹਿ ਸਕਦੀ ਆ ਵੀ ਆਹ ਜਿਹੜੀ ਬਿਹੇਵੀਅਰ ਆ ਇਹ ਇੰਨੀ ਬੈਡ ਨਹੀਂ ਹੈਗੀ, ਇਹ ਠੀਕ ਹੀ ਆ। ਕੋਰਟ ਮਨਾ ਵੀ ਕਰ ਦਿੰਦੀ ਹੈ ਬਿਲਕੁਲ। ਤੁਹਾਡੀ ਯਾਰ ਮੈਨੂੰ ਤਾਂ ਵਧੀਆ ਨਹੀਂ ਲੱਗੇ ਗਰਾਊਂਡ ਯਾਰ। ਬਿਲਕੁਲ ਕਰ ਸਕਦੀ ਹੈ ਹਾਂਜੀ। ਸੋ ਫੋਰ ਐਗਜ਼ਾਮਪਲ ਪਾਸ ਦੇ ਵਿੱਚ ਕਈ ਫੇਮਸਲੀ ਕਈ ਲੋਕਾਂ ਨੇ ਵਰਤਿਆ ਹੈਗਾ ਵੀ ਮੈਨੂੰ ਪਸੰਦ ਨਹੀਂ ਵੀ ਮੇਰੀ ਵਾਈਫ ਆਪਣੇ ਦੰਦ ਕਿੱਦਾਂ ਬਰਸ਼ ਕਰਦੀ ਆ ਜਾਂ ਆਪਣੇ ਵਾਲ ਕਿੱਦਾਂ ਵਾਹੁੰਦੀ ਆ, ਜਾਂ ਨਾ ਦੇਖਿਆ ਕਰ ਜੇ ਤੈਨੂੰ ਬੁਰਸ਼ ਪੈਟਰ ਨਾਲ ਹੀ ਕੱਢ ਦੇਣਾ ਬਾਥਰੂਮ 'ਚ। ਆਹੋ ਉਹੀ ਆ। ਫਿਰ ਲੇਡੀਜ਼ ਵੀ ਇਲਜ਼ਾਮ ਲਾਉਂਦੇ ਆ ਆਪਣੇ ਹਸਬੈਂਡ ਤੇ, ਘਰਾੜੇ ਬਹੁਤ ਮਾਰਦਾ। ਬਿਲਕੁਲ ਇਦਾਂ ਦੀਆਂ ਚੀਜ਼ਾਂ। ਹਾਂ ਚੱਲੀ ਜਾਂਦਾ ਨਹੀਂ ਘਰਾੜੇ ਤੋਂ ਮਾਰਦਾ। ਹਾਂ ਘਰਾੜੇ ਤੋਂ ਉਹਦਾ ਠੀਕ ਹੈ ਮੈਂਸ਼ਨ ਕਰ ਸਕਦੇ ਆ, ਬਟ ਫਿਰ ਉਹਨਾਂ ਦੇ ਨਾਲ ਵੀ ਚੀਜ਼ਾਂ ਚਾਹੀਦੀਆਂ ਹੋਰ, ਜਿੱਦਾਂ 7-8 ਚਾਹੀਦੀਆਂ ਹੈਗੀਆਂ। ਇਹ ਰੀਜ਼ਨਸ ਵੱਡੇ ਹੋ ਸਕਦੇ ਜਾਂ ਛੋਟੇ ਹੋਣੇ ਚਾਹੀਦੇ ਆ? Should they be really like you can't just say he shouted at me the other day I want a divorce. Like ਛੋਟੀਆਂ ਗੱਲਾਂ ਤੋਂ ਵੀ ਹੋ ਜਾਂਦੇ ਜਾਂ ਵੱਡੇ ਹੀ ਹੋਣੇ ਚਾਹੀਦੇ? I think it's a good question because unreasonable is so wide in terms of what's unreasonable. What may be unreasonable to you might not be to me, and sort of it is. But I mean, this is why I say always take advice, because a lawyer a solicitor can tell you what will sort of wash and what won't. Okay. ਸੋ ਜਦੋਂ ਇਹ ਚੀਜ਼ ਤੈਅ ਹੋ ਗਈ ਫਿਰ ਪਟੀਸ਼ਨ ਇੱਕ ਕੋਰਟ ਦੇ ਵਿੱਚ ਦਰਜ ਕੀਤਾ ਜਾਂਦਾ, ਉਹੀ ਮੈਰਿਜ ਸਰਟੀਫਿਕੇਟ ਦੇ ਨਾਲ ਦੀ ਨਾਲ ਆਪਾਂ ਲਾ ਦਈਏ ਵੀ ਉਹਦੇ ਵੀ ਆਪਾਂ ਸ਼ੋਅ ਤੋਂ ਪਹਿਲਾਂ ਡਿਸਕਸ ਕਰ ਰਹੇ ਸੀ ਵੀ ਕਈ ਲੋਕੀ ਕੰਫਿਊਜ਼ ਹੋ ਜਾਂਦੇ ਆ ਵੀ ਜਿਹੜਾ ਹਰਾ ਸਰਟੀਫਿਕੇਟ ਇੱਥੋਂ ਮਿਲਦਾ ਉਹੀ ਲਾ ਸਕਦੇ ਆ, ਇੱਥੇ ਬਾਹਰਲਾ ਕੋਈ ਸਰਟੀਫਿਕੇਟ ਲਾ ਸਕਦੇ ਆ, ਉਹ ਤੇ ਆਪਾਂ ਥੋੜ੍ਹੇ ਜਿਹੇ ਚਿਰ ਤੱਕ ਡਿਸਕਸ ਕਰਦੇ ਆ। ਬਟ ਸੋ ਉਹ ਪਟੀਸ਼ਨ ਲੌਂਚ ਹੁੰਦੀ ਆ ਕੋਰਟ ਦੇ ਵਿੱਚ, ਕੋਰਟ 'ਚ ਦਰਜ ਹੋ ਕੇ ਸਾਰਿਆਂ ਨੂੰ ਕਾਪੀਆਂ ਜਾਂਦੀਆਂ। ਨੂੰ ਪਹਿਲਾਂ ਪਟੀਸ਼ਨ ਲਾਉਣੀ ਪੈਂਦੀ ਹਾਂਜੀ ਬਿਲਕੁਲ, ਫਿਰ ਉਹ ਭੇਜਦੀ ਸਾਰਿਆਂ ਨੂੰ। ਬਿਲਕੁਲ। ਤੇ ਇੱਕ ਹੋਰ ਚੀਜ਼ ਆ ਇਹਦੇ ਵਿੱਚ ਵੀ ਤੁਸੀਂ ਪਹਿਲੇ ਸਾਲ 'ਚ ਨਹੀਂ ਇਹ ਚੀਜ਼ ਦਰਜ ਕਰ ਸਕਦੇ, ਤੁਹਾਡੇ ਵਿਆਹ ਨੂੰ ਐਟਲੀਸਟ 1 ਸਾਲ ਪੂਰਾ ਹੋਣਾ ਚਾਹੀਦਾ। ਹੁਣ ਉਹਦੇ 'ਚ ਇਹ ਆ ਜੀ ਕਿ ਜੇ ਮੈਂ ਹੁਣ ਫਰਜ਼ ਕਰੋ ਨਵੰਬਰ 'ਚ ਵਿਆਹ ਕੀਤਾ ਤਾਂ ਮੇਰੀ ਘਰ ਵਾਲੀ ਨਾਲ ਨਹੀਂ ਬਣਦੀ, ਆਪਾਂ ਕਹਿ ਦਈਏ ਮਹੀਨੇ ਬਾਅਦ,
ਤਾਂ ਮੈਂ ਦੂਏ ਮਹੀਨੇ ਨਹੀਂ ਲਾ ਸਕਦਾ ਡਿਵੋਰਸ, ਮੈਨੂੰ ਸਾਲ ਠਹਿਰਨਾ ਪੈਣਾ, ਪੂਰੇ 12 ਮਹੀਨੇ ਮੈਨੂੰ ਅਗਲੇ ਦਸੰਬਰ ਤੱਕ ਠਹਿਰਨਾ ਪੈਣਾ to get the divorce. ਆਪਾਂ ਅਪਲਾਈ ਨਹੀਂ ਕਰ ਸਕਦੇ ਜਦ ਤੱਕ ਉਹ ਰਿਜੈਕਟ ਕਰੂਗੇ। ਸੋ ਦੈਟਸ ਵੈਰੀ ਇੰਪੋਰਟੈਂਟ ਟੂ ਰਿਮੈਂਬਰ। ਲੋਕ ਸੋਚਦੇ ਕਿ ਨਹੀਂ ਜੇ ਵਿਆਹ ਨੂੰ 2 ਮਹੀਨੇ ਤੋਂ ਬਾਅਦ ਕੰਮ ਖਰਾਬ ਹੋ ਗਿਆ ਆਪਾਂ ਉਸੇ ਵੇਲੇ ਡਿਵੋਰਸ ਲੈ ਸਕਦੇ। ਕਈ ਸ਼ਾਇਦ ਦਰਸ਼ਕ ਦੇਖ ਰਹੇ ਹੈਗੇ ਆ ਤੇ ਕਹਿ ਰਹੇ ਆ ਵੀ ਸਾਡਾ ਤਾਂ ਸਾਲ ਤੋਂ ਪਹਿਲਾਂ ਹੋ ਗਿਆ ਸੀ, ਉਹ ਜ਼ਰੂਰ ਤੁਹਾਡੇ ਕੋਈ ਅਨਲਮੈਂਟ ਹੋਈ ਹੋਊਗੀ, ਉਹ ਵੱਖਰੀ ਗੱਲ, ਹਾਂ ਉਹ ਵੱਖਰੀ ਗੱਲ ਹੈ, ਉਹ ਸੈਪਰੇਟ ਐਪਲੀਕੇਸ਼ਨ ਹੈ। ਸੋ ਉਹ ਚੀਜ਼ ਲਾਈ ਜਾਂਦੀ ਹੈਗੀ ਆ ਕੋਰਟ ਦੇ ਵਿੱਚ। ਉਸ ਤੋਂ ਬਾਅਦ ਕੋਰਟ 'ਚ ਦਰਜ ਹੋਣ ਤੋਂ ਤੁਹਾਡੀ ਜਿਹੜੀ ਪੇਪਰ ਵਰਕ ਆ ਉਹ ਤੁਹਾਡੇ ਹਸਬੈਂਡ ਐਂਡ ਵਾਈਫ ਤੱਕ ਪਹੁੰਚਦੀ ਆ ਤੇ ਉਹ ਫਿਰ ਪੜ੍ਹਦੇ ਆ ਵੀ ਤੁਸੀਂ ਕਾਹਤੋਂ ਕਿਹੜੇ ਫੈਕਟਸ ਤੇ ਗਰਾਊਂਡ ਲਾਇਆ ਹੈਗਾ, ਡਿਵੋਰਸ ਲਾਇਆ ਹੈਗਾ, ਤੇ ਉਹਨਾਂ ਕੋਲ ਪੇਪਰ ਵਰਕ ਹੁੰਦੀ ਆ, ਉਹ ਕੰਪਲੀਟ ਕਰਕੇ ਸੈਂਡ ਕਰਦੇ ਆ। ਜਾਂ ਤਾਂ ਉਹ ਡਿਫੈਂਡ ਕਰ ਸਕਦੇ ਆ ਡਿਵੋਰਸ ਨੂੰ, ਉਹ ਲੜ ਸਕਦੇ ਆ, ਕਹਿ ਸਕਦੇ ਆ ਵੀ ਮੈਂ ਤਾਂ ਦੇਣਾ ਨਹੀਂ ਡਿਵੋਰਸ, ਮੈਂ ਹਾਂਜੀ ਬਿਲਕੁਲ ਹੁੰਦੀ ਆ। ਸੋ ਕਦੇ ਕਦੇ ਤਾਈਓ ਹੁਣ ਇਸ ਕਾਰਨ ਨਹੀਂ ਹੁਣ ਲੋਚ ਬਦਲਾਵ ਆ ਰਿਹਾ ਹੈਗਾ, ਕਿਉਂਕਿ ਇਹ ਮੰਨਿਆ ਗਿਆ ਵੀ ਹੁਣ ਤੁਹਾਡਾ ਹੱਕ ਆ ਡਿਵੋਰਸ ਲੈਣ ਲਈ। ਹੋਰ ਕੌਣ ਹੁੰਦਾ ਕਹਿਣ ਲਈ ਵੀ ਤੁਸੀਂ ਨਹੀਂ ਲੈ ਸਕਦੇ। ਮੈਂ ਇਹੀ ਕਹਿੰਦਾ ਸੀ ਕਿ ਜਿਹੜਾ ਸਿਸਟਮ ਤੁਸੀਂ ਦੱਸਿਆ ਨਾ, ਇਹਦੇ 'ਚ ਕੋਈ ਨਾ ਕੋਈ ਇਲਜ਼ਾਮ ਲਾਉਣਾ ਪੈਂਦਾ ਇੱਕ ਪਾਰਟੀ ਨੂੰ ਦੂਜੀ ਪਾਰਟੀ ਨੂੰ। ਇੱਕ ਪਾਰਟੀ ਨੂੰ ਕਹਿਣਾ ਪੈਂਦਾ ਕਿ ਇਹ ਬੁਰਾ ਆ ਜਾਂ ਬੁਰੀ ਆ, ਹੈ ਨਾ। ਉਹ 'ਚ ਟੈਂਪਰੇਚਰ ਉੱਤੇ ਨੂੰ ਚੱਲ ਜਾਂਦਾ। ਉਹ 'ਚ ਫਿਰ ਜੇ ਹੁਣ ਅੱਧਾ ਝੂਠ ਲਿਖਿਆ ਹੋਵੇ ਤਾਂ ਫਿਰ ਬੰਦਾ ਕਿੱਦਾਂ ਮੰਨ ਲੂ। ਜੇ ਕੋਈ ਕਵੇ ਨਹੀਂ ਜੀ ਮੈਨੂੰ ਆਹ ਚੀਜ਼ਾਂ ਸਿੱਖਿਆ, then how can you accept that if it's not true? ਆਪਣਾ then people say well hold on, people have lied from the outset. ਬਿਲਕੁਲ। ਸੋ ਕੋਈ ਐਦਾਂ ਦਾ ਸਿਸਟਮ ਨਹੀਂ ਜਿਹਦੇ ਵਿੱਚ ਤੁਹਾਨੂੰ ਨਾ ਇੱਕ ਦੂਜੇ ਤੇ ਇਲਜ਼ਾਮ ਲਾਉਣਾ ਪਵੇ। ਹੁਣ ਫਰਜ਼ ਕਰੋ ਜੇ ਆਪਾਂ ਸਹਿਮਤੀ ਨਾਲ ਲੈ ਕੇ ਆਪਾਂ ਉਹ ਫਿਰ 2 ਸਾਲ ਫਿਰ ਠਹਿਰਨਾ ਪੈਂਦਾ। No, there's nothing before that. So in the current system you have to wait 2 years. If you don't want to use a fault-based ground, which is adultery and unreasonable behaviour, you have to then rely on one of the other remainder 3 grounds or facts. Yeah, but say if nothing really went wrong, nothing goes wrong in your marriage to that extent where but you just grow apart. People grow apart, don't they? Then you have to wait 2 years. But what's the changes that are coming in? So the changes that are coming to effect, ਇਹ ਬੜੇ ਹੁਣ ਚੀਜ਼ ਮੀਡੀਆ ਦੇ ਵਿੱਚ ਦੱਸਿਆ ਗਿਆ। ਲਾਸਟ ਸਮਰ ਦੇ ਵਿੱਚ ਇਸ ਗਵਰਨਮੈਂਟ ਨੇ ਤੈਅ ਕਰਤਾ ਸੀ ਵੀ ਉਹਨਾਂ ਨੇ ਡਿਵੋਰਸ ਲਾਅ ਦੇ ਵਿੱਚ ਬਦਲਾਵ ਲਿਆਉਣਾ, ਤੇ ਜੂਨ ਦੇ ਵਿੱਚ ਉਹਨਾਂ ਨੇ ਇਹ ਐਲਾਨ ਕੀਤਾ, ਤੇ ਇਸ ਅਪ੍ਰੈਲ ਨੂੰ 6 ਅਪ੍ਰੈਲ ਨੂੰ ਨਵਾਂ ਲਾਅ ਜਿਹੜਾ ਆ ਨੋ ਫਾਲਟ ਡਿਵੋਰਸ ਜਿਹਨੂੰ ਕਹਿੰਦੇ ਆ। ਸੋ ਜਿੱਦਾਂ ਕਿ ਮੈਂ ਤੇ ਭਾਜੀ ਹੁਣ ਡਿਸਕਸ਼ਨ ਕਰ ਰਿਹਾ ਸੀ ਵੀ ਇਲਜ਼ਾਮ ਵਾਲੇ ਜਿਹੜੇ ਫੈਕਟਸ ਆ ਤੁਹਾਨੂੰ ਯੂਜ਼ ਕਰਨੇ ਪੈਂਦੇ ਹੈਗੇ ਆ, ਉਹਨਾਂ ਦਾ ਹੁਣ ਤੁਹਾਨੂੰ ਯੂਜ਼ ਨਹੀਂ ਕਰਨਾ ਪੈਣਾ। ਓਕੇ, ਸੋ 6 ਅਪ੍ਰੈਲ ਤੋਂ ਤੁਸੀਂ ਉੱਦਾਂ ਹੀ ਲਾ ਸਕਦੇ ਆ ਡਿਵੋਰਸ। ਤੁਹਾਨੂੰ ਜ਼ਰੂਰੀ ਨਹੀਂ ਦੱਸਣ ਲਈ ਕੋਰਟ ਨੂੰ ਵੀ ਤੁਸੀਂ ਕਾਹਤੋਂ ਡਿਵੋਰਸ ਚਾਹੁੰਦੇ ਆ। ਹੁਣ ਤਾਂ ਜ਼ਰੂਰੀ ਆ, ਜਿਹੜਾ ਹੁਣ ਕਾਨੂੰਨ ਚੱਲ ਰਿਹਾ ਹੈ ਉਹਦੇ ਵਿੱਚ ਲਾਜ਼ਮੀ ਆ ਤੁਹਾਨੂੰ ਦੱਸਣਾ ਪੈਂਦਾ ਹੈ ਵੀ ਤੁਸੀਂ ਕਾਹਤੋਂ ਡਿਵੋਰਸ ਦੀ ਮੰਗ ਕਰ ਰਹੇ ਹੈਗੇ ਆ। ਪਰ 6 ਅਪ੍ਰੈਲ ਤੋਂ ਤੁਹਾਨੂੰ ਕੋਈ ਲੋੜ ਨਹੀਂ ਹੋਣੀ। ਸਰ ਜੀ ਉੱਦਾਂ ਹੀ ਸਾਡੀ ਕੋਈ ਭਵਾਨ ਬਣ ਨਾ ਹੀ ਹੋਵੇ, ਆਪਾਂ ਕਹੀਏ ਨਹੀਂ ਯਾਰ ਹੁਣ ਛੱਡ, ਵਿਆਹ ਬਥੇਰਾ ਹੋ ਗਿਆ, ਹੁਣ ਦੇਖ ਲਿਆ। ਬਿਲਕੁਲ, ਇੱਕ ਦੂਜੇ 'ਚ ਕੀ ਤੁਹਾਨੂੰ ਕੋਈ ਰੀਜ਼ਨ ਹੋਰ ਕਿਤੇ ਚੱਲੀਏ। So you can have a divorce on that ground. No fault. You don't have to point fingers anymore. Well, so this is really interesting because there's 2 schools of debate really to that point. On the one side, you've got people saying, well, that's very good because warring parties, divorcing parties, albeit your example is saying, look, what if one party just decides they want out? One camp is saying, well, it's good because they don't have to play the blame game. The temperature stays down and then you can concentrate on the finances and the children really, which is what you ought to be concentrating on when separating. The other camp are saying, well, this is making divorce too easy and therefore it will lessen the institution of marriage. It will cheapen that because people will just say, well, I got married, I'll get divorced. That's it. So go and get a new one. So it depends, but the school of thought amongst lawyers that I generally see, jo ਵਕੀਲਾਂ ਰਾਹੀਂ ਅਸੀਂ ਦੇਖ ਰਹੇ ਕੋਈ ਮਿਲਣ ਆਉਂਦਾ, ਉਹ ਕਹਿੰਦੇ ਆ ਵੀ ਅਸੀਂ ਡਿਵੋਰਸ ਦੇਣਾ ਨਹੀਂ ਚਾਹੁੰਦੇ। ਆਮ ਤੌਰ ਤੇ ਤੁਹਾਨੂੰ ਉਹ ਚੀਜ਼ ਉਸ ਮਕਾਮ ਤੱਕ ਜਾਣਾ ਪੈਂਦਾ ਹੈ, ਤੁਹਾਨੂੰ ਉਸ ਹੱਦ ਤੱਕ ਜਾਣਾ ਪੈਂਦਾ ਬਿਕਾਜ਼ ਜੇ ਕੋਈ ਹੁਣ ਅਗਲਾ ਕਹਿ ਰਿਹਾ ਵੀ ਤੁਹਾਡੇ ਨਾਲ ਨਹੀਂ ਰਹਿਣਾ, ਤੁਸੀਂ ਕੀ ਕਰ ਲਓਗੇ? ਹਾਂ ਚੀਜ਼ਾਂ ਹੈਗੀਆਂ, ਨਹੀਂ ਕਰ ਸਕਦੇ। ਹਾਂ ਬਿਲਕੁਲ ਨਹੀਂ, ਚਲੋ ਇੱਦਾਂ ਦੀਆਂ ਚੀਜ਼ਾਂ, ਹਾਂ ਵਕੀਲਾਂ ਤੋਂ ਬਾਹਰ ਇੱਦਾਂ ਦੀਆਂ ਚੀਜ਼ਾਂ ਹੈਗੀਆਂ, ਤੁਸੀਂ ਕਾਉਂਸਲਿੰਗ ਲਈ ਜਾ ਸਕਦੇ ਆ,
ਤੁਸੀਂ ਆਪ ਮਿਹਨਤਾਂ ਕਰ ਸਕਦੇ ਆ ਫੈਮਿਲੀ ਨੂੰ ਆਪਣੇ ਬੰਦੇ ਹੁਣ ਆਪਣੇ ਕਲਚਰ 'ਚ ਤੁਹਾਨੂੰ ਪਤਾ ਹੀ ਆ ਫੈਮਲੀਆਂ ਬਹਿ ਜਾਂਦੀਆਂ ਪਰ ਕਦੇ ਕਦੇ ਉੱਥੋਂ ਵੀ ਗੱਲ ਵਿਗੜ ਜਾਂਦੀ ਆ ਜਦੋਂ 10-20 ਜਣੇ ਇੱਕ ਰੂਮ 'ਚ ਹੋ ਜਾਣ ਫੈਮਿਲੀ ਕਰਕੇ ਤਾਂ ਰੌਲਾ ਪੈਂਦਾ ਪਹਿਲਾਂ ਤਾਂ ਹਾਂ ਤੂੰ ਆਪਣੇ ਮਾਂ ਨੂੰ ਪੈਸੇ ਭੇਜੀ ਜਾਂਦਾ ਫੋਨ ਤੇ ਰਹਿੰਦਾ ਨਹੀਂ ਤੂੰ ਆਪਣੇ ਪੇਕਿਆਂ ਨੂੰ ਭੇਜੀ ਜਾਂਦੀ ਆ ਉਹ ਯਾਰ ਜਦੋਂ 20 ਬੰਦੇ ਇੱਕ ਰੂਮ 'ਚ ਇਕੱਠੇ ਹੋਣ ਫਿਰ 10 ਹੋਰ ਗੱਲਾਂ ਨਿਕਲ ਆਉਂਦੀਆਂ ਆਹੋ ਤੇ ਉੱਥੇ ਤੁਹਾਨੂੰ ਪਤਾ ਹੀ ਹੈ ਦੇਖੋ ਜੀ ਵਿਆਹ ਤੁਹਾਡੇ ਆਪਸ ਵਿੱਚ ਦਾ ਸੰਬੰਧ ਹੁੰਦਾ ਜਦੋਂ ਪ੍ਰੋਬਲਮ ਹੁੰਦੀ ਤੁਸੀਂ ਸੁਲਝਾ ਵੀ ਆਪ ਹੀ ਲਿਆ ਕਰੋ ਨਹੀਂ ਇਹ ਹੁੰਦਾ ਤਾਂ ਤੁਸੀਂ ਆਪ ਅਲੱਗ ਵੀ ਆਪ ਹੀ ਹੋ ਜਾਇਆ ਕਰੋ ਤੁਸੀਂ ਜ਼ਰੂਰ ਸਾਰਾ ਪਿੰਡ ਇਕੱਠਾ ਕਰਕੇ ਜਿਹੜਾ ਆਪਾਂ ਕਰ ਲੈਂਦੇ ਆ ਪਰ ਪਤਾ ਕਿੱਦਾਂ ਆਪਾਂ ਥੋੜੀ ਜਿਹੀ ਗਲਤਫਹਿਮੀ 'ਚ ਆਪਣੇ ਆਪਾਂ ਕਦੇ ਇੱਥੇ ਦਾ ਲੋ ਤੇ ਇੰਡੀਆ ਦਾ ਲੋ ਸੈਪਰੇਟ ਨਹੀਂ ਕਰ ਸਕਦੇ ਹੁਣ ਆਪਾਂ ਕਈ ਵਾਰੀ ਇਸ ਬਾਰੇ ਗੱਲ ਕੀਤੀ ਆ ਵੀ ਜਦੋਂ ਇੰਡੀਆ 'ਚ ਪਟੀਸ਼ਨ ਲੱਗਦਾ ਆ ਉਹ ਜਿੰਨੇ ਵੀ ਲੋਕੀ ਵਿਆਹ ਤੇ ਇੱਕ ਬੁਰਕੀ ਰੋਟੀ ਦੀ ਵੀ ਖਾਧੀ ਸੀ ਉਹਨਾਂ ਸਾਰਿਆਂ ਦੇ ਨਾਂ ਲਿਖ ਦਿੰਦੇ ਜੀ ਪੂਰੇ ਪਿੰਡ ਦਾ ਬਿਲਕੁਲ ਟੌਮੀ ਕੁੱਤੇ ਦਾ ਵੀ ਕਿ ਹਾਂ ਚੋਰੀ ਉਹ ਵੀ ਲੈ ਗਿਆ ਸੀ ਪਨੀਰ ਟਿੱਕਾ ਖਾ ਕੇ ਸੋ ਉਹਦਾ ਉੱਥੇ ਇਦਾਂ ਆ ਵੀ ਉੱਥੇ 20 ਜਣੇ ਇੱਧਰ ਦਰਜ ਹੋ ਜਾਂਦੇ ਆ 20 ਜਣੇ ਉੱਧਰ ਤੇ ਉਹ ਉੱਥੇ ਤਾਂ ਕੋਰਟ ਕੇਸ ਤਮਾਸ਼ਾ ਬਣ ਕੇ ਰਹਿ ਜਾਂਦਾ ਹੈ ਨਾ ਹਾਂਜੀ ਬਿਲਕੁਲ ਸੋ ਇੱਥੇ ਇਹ ਆ ਇਹ ਸੋ ਕਦੇ ਕੰਫਿਊਜ਼ਨ ਇਹ ਚੱਲ ਪੈਂਦੀ ਹੈ ਇੱਥੇ ਦਾ ਲੋ ਇਹ ਕਹਿੰਦਾ ਹੈ ਵੀ ਜਿੱਦਾਂ ਕਿ ਤੁਸੀਂ ਕਹਿ ਕੇ ਹਟੇ ਆ ਵਿੱਚ ਦੋ ਸ਼ਖਸੀਅਤਾਂ ਹੀ ਆ so there's only two of you you've got to sort it out I mean look that's not to say and this is a very important point that doesn't mean when you go to take advice or you can't rely on anyone or you can't rely on your family we have so many people coming to us with family members and I often say it's a very good thing because it's helpful they look to them for support and guidance so that's not to say you can't rely on your family but the court always sees it as you can't go to court here and say well this happened in my brother's divorce so why isn't it happening in mine because each case rests on its facts ਚਲੋ ਜੀ ਹੁਣ ਆਪਾਂ ਜਾਣੇ ਬ੍ਰੇਕ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਪੈਸੇ ਦਾ ਕੀ ਬਣਦਾ ਜੀ ਪ੍ਰਾਪਰਟੀਆਂ ਦਾ ਕੀ ਬਣਦਾ ਕਿਉਂ ਅਸਲੀ ਮਾਲ ਤਾਂ ਫਿਰ ਤੁਸੀਂ ਉਹ ਗੱਲ ਤਾਂ ਤੁਸੀਂ ਉਹ ਪੁੱਛਣੀ ਹੁੰਦੀ ਹੈ ਤਾਂ ਨਿਆਣਿਆਂ ਦਾ ਕੀ ਹੁੰਦਾ ਆ ਤੇ ਬਾਕੀ ਨਿਆਣਿਆਂ ਦੀ ਅਰੇਂਜਮੈਂਟਸ ਕੀ ਹੁੰਦੀ ਨਿਆਣੇ ਕਿਹਦੇ ਕੋਲ ਜਾਂਦੇ ਆ ਮਿਲ ਜੁਲ ਸਕਦੇ ਜਾਂ ਨਹੀਂ ਉਹ ਸਾਰੀਆਂ ਆਪਾਂ ਗੱਲਾਂ ਕਰਾਂਗੇ ਬ੍ਰੇਕ ਤੋਂ ਬਾਅਦ A rare and beautiful tiger trapped by vicious steel cables, slowly dying. Another victim of wildlife crime. Adopt a better future for tigers with WWF and help stop their painful deaths. We'll send you an exciting adoption pack with a cuddly toy. Call 0800 035 7100 or search WWF Tiger and adopt a tiger for just £3 a month. We must do all we can to keep them alive. Are the stars out tonight? Alexa, play our favorite song again. Okay. Get up and go. There are some drivers who are part of something special. They know they can keep on moving because they're covered by the UK's #1 breakdown service. With unlimited call-outs and more expert patrols than anyone else, they are members of the AA. This winter, you could join them from as little as £6 a month. Go to the AA.com now. The AA. Be with the best. This is an urgent appeal. Children in Afghanistan are in danger. Escalating violence has already taken the lives of hundreds of children and left thousands injured. You've seen the awful scenes on the news. Families are fleeing for their lives. More and more children are in urgent need of food, water and medical supplies. If we don't act now, half of all children under 5 could be severely malnourished by the end of the year. Help UNICEF deliver essential supplies for Afghanistan's children. Search UNICEF Afghanistan online or text HELP to 89080 to find out how you can help. £5 could help provide life-saving food to feed a child for a week. I've seen UNICEF's work in Afghanistan. They work in the toughest conditions and the hardest to reach areas and will be there delivering life-saving supplies long after the news cameras have left. So please don't wait. Search UNICEF Afghanistan online or text HELP to 89080 and help save a child's life today. Whether it's a weekend adventure or a midweek commute,
At Co-op Insurance, we've got your car covered. We'll help protect your no-claims discount and refund the cost of your excess if you have an accident caused by an uninsured driver. Plus, 10% of new customers paid £151 or less for their car insurance. Switch to us today by searching Co-op Car Insurance or calling 0800 115 115. Co-op, it's what we do. It's for her. It's for him. Let's go. It's for them. If you aren't around. Life insurance from Legal & General starts from just £6 a month and could help support your loved ones financially if the worst happens to you. You'll also receive a £100 gift card after you take out cover. Life insurance. It's for them. Get your quote today. For your free brochure, call 0800 999 5555 now. Rise, recline, relax with Oak Tree Mobility. With Brexit comes new laws and changes. Make sure you have the right help to navigate your way through. GLS Solicitors is led by award-winning solicitor Harjap Singh Bhangal. GLS Solicitors, when the experts need an expert. ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਐਂਡ ਵੈਲਕਮ ਟੂ ਦ ਸ਼ੋ। ਜਿੱਦਾਂ ਤੁਹਾਨੂੰ ਪਤਾ ਹੈ ਕਿ ਅੱਜ ਆਪਾਂ ਗੱਲ ਕਰ ਰਹੇ ਹੈਗੇ ਆ ਡਿਵੋਰਸ ਦੀ, ਛੱਡ ਛੜਈਏ ਦੀ, ਝਗੜਿਆਂ ਦੀ, ਕਿਉਂਕਿ ਅਕਸਰ ਜੋ ਹੈਗੀ ਜਨਵਰੀ ਦਾ ਮਹੀਨਾ ਹੁੰਦਾ ਜੀ, ਡਿਪਰੈਸ਼ਨ ਦਾ ਮਹੀਨਾ ਹੁੰਦਾ, ਮਹੀਨਾ ਮੁੱਕਣ ਨੂੰ ਨਹੀਂ ਆ ਰਿਹਾ, ਹਲੇ 21 ਤਰੀਕ ਹੋਈ ਆ। ਮੈਂ ਤਾਂ ਦੁਖੀ ਹੋ ਗਿਆ, ਮੈਂ ਤਾਂ ਆਪ ਖੁਦ ਜਨਵਰੀ 'ਚੋਂ। ਆਲਸੋ ਆਪਾਂ ਇੱਕ ਜਲਦੀ ਤੁਹਾਡੇ ਲਈ ਇੱਕ ਡਾਕੂਮੈਂਟਰੀ ਬਣਾ ਰਹੇ ਹਾਂ ਜੋ ਹੈਗੇ ਆ mental health ਦੇ ਬਾਰੇ, so we'll be releasing that soon. ਪਰ ਜਨਵਰੀ ਜੋ ਹੈਗਾ ਹਿਸਟੋਰਿਕਲੀ ਗੁਰਵਿੰਦਰ ਬਾਸੀ ਸਾਹਿਬ ਦੱਸ ਰਹੇ ਸੀਗੇ ਕਿ ਛੱਡ ਛੜਈਏ ਜ਼ਿਆਦਾ ਹੁੰਦੇ, ਡਿਵੋਰਸ ਜ਼ਿਆਦਾ ਹੁੰਦੇ, ਬਿਕੋਜ਼ ਜੋ ਝਗੜੇ ਜ਼ਿਆਦਾ ਹੁੰਦੇ ਦਸੰਬਰ ਦੇ ਵਿੱਚ, ਖਾਸ ਤੌਰ 'ਤੇ ਕ੍ਰਿਸਮਸ ਐਂਡ ਨਿਊ ਈਅਰਸ ਡੇ, ਹਾਂਜੀ, ਜੋ ਕਿ ਰਿਕਾਰਡ ਵਾਲੇ ਇਹ ਹੁੰਦੇ ਆ। ਚਲੋ ਆਪਾਂ ਹੁਣ ਡਿਵੋਰਸ ਸ਼ੁਰੂ ਕਰ ਲਿਆ ਹੈ ਨਾ। ਡਿਵੋਰਸ ਦੇ ਵਿੱਚ ਹੁਣ ਆਪਾਂ ਵਿਆਹੂ ਲਾਈਫ ਦੇ ਵਿੱਚ ਕਾਫੀ ਕੁਛ ਇਕੱਠਾ ਬਣਾਇਆ ਹੁੰਦਾ, ਪ੍ਰਾਪਰਟੀ, ਧਨ, ਕੰਮ ਕੀਤਾ ਹੁੰਦਾ ਦੋਨਾਂ ਪਾਰਟੀਆਂ ਨੇ, ਹਾਂਜੀ, ਬੱਚੇ ਬਣਾਏ ਹੁੰਦੇ ਆ। ਸੋ ਫਿਰ ਉਹਨਾਂ ਦਾ ਫੈਸਲਾ ਕੀ ਹੁੰਦਾ ਕੀ ਨਹੀਂ, ਹਾਊ ਇਜ਼ ਇਟ ਆਲ ਸ਼ੇਅਰਡ ਆਊਟ। ਅ ਲੋਟ ਆਫ ਪੀਪਲ ਥਿੰਕ ਨਹੀਂ ਮੇਰਾ ਆਟੋਮੈਟਿਕਲੀ 50-50 ਹੱਕ ਹੋਣਾ ਚਾਹੀਦਾ, ਜਾਂ ਨਹੀਂ ਕਿ ਇਹਨੇ ਤਾਂ ਕੁਛ ਕੀਤਾ ਹੀ ਨਹੀਂ, ਇਹ ਤਾਂ ਘਰੇ ਹੀ ਰਹੀ ਆ, ਅਤੇ ਇਹਨੂੰ ਕਾਹਦਾ ਪ੍ਰਾਪਰਟੀ, ਕਾਹਦਾ ਹਿੱਸਾ, ਤਾਂ ਮੈਂ ਸਾਰੇ ਵਿਆਹ ਤੋਂ ਪਹਿਲਾਂ ਬਣਾਏ ਸੀਗੇ। ਸੋ ਟੈਲ ਅਸ ਅਬਾਊਟ ਕਿ ਫਾਈਨੈਂਸਿਸ ਦਾ ਕੀ ਹੁੰਦਾ, ਉਹਨੂੰ ਕੀ ਪ੍ਰੋਸੀਜਰ ਕੀ ਹੁੰਦਾ ਉਹਦਾ। ਭਾਜੀ ਇਹਦੇ ਵਿੱਚ ਕਈ ਫੈਕਟਰਸ ਆ ਜਾਂਦੇ ਹੈਗੇ ਆ, ਸੋ ਇੱਦਾਂ ਹੀ ਨਹੀਂ ਦੇਖਿਆ ਜਾਂਦਾ। ਹੁਣ ਕਈ ਵਿਆਹ ਦੇ ਵਿੱਚ ਕਈਆਂ ਦਾ ਕਹਿਣਾ ਹੁੰਦਾ ਆ ਕਿ ਮੈਂ ਸਾਰੀ ਉਮਰ ਕੰਮ ਕਰਦਾ ਰਿਹਾ, ਇਹ ਤਾਂ ਘਰ ਹੀ ਰਹੀ ਆ, ਜਾਂ ਇਹ ਘਰ ਹੀ ਰਿਹਾ ਹੈਗਾ ਆ, ਪਰ ਉਹਦੇ ਵਿੱਚ ਹੁਣ ਕਈ ਚੀਜ਼ਾਂ ਆ ਵੀ ਵਾਕਿਆ ਹੀ ਘਰ ਹੀ ਰਹੇ ਆ ਅਤੇ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਹੈਗਾ, ਜਾਂ ਬੱਚੇ ਵੀ ਆ। ਹੁਣ ਆਪਣੀ ਗਲਤਫਹਿਮੀ ਇਹ ਵੀ ਆ ਵੀ ਜੇ ਹੁਣ ਤੁਸੀਂ ਕੰਮ 'ਤੇ 30 ਸਾਲ ਲਾਤੇ ਅਤੇ ਤੁਹਾਡੀ ਵਾਈਫ ਬੱਚੇ ਪਾਲਦੀ ਰਹੀ, ਉਹਦੇ ਵਿੱਚ ਵੀ ਕੋਈ ਵੈਲਿਊ ਆ ਵੀ ਜਿਨ੍ਹਾਂ ਨੇ ਬੱਚੇ ਪਾਲੇ, ਕਿਉਂਕਿ ਜੇ ਬੱਚੇ ਉਹ ਨਾ ਪਾਲਦੇ ਤਾਂ ਤੁਸੀਂ ਕੰਮ 'ਤੇ ਕਿੱਦਾਂ ਜਾਂਦੇ, ਸਮਝਦੇ ਆ। ਸੋ ਕੋਰਟ ਇਹ ਵੀ ਦੇਖਦੀ ਹੈਗੀ ਆ ਵੀ ਉਹਦੇ ਵਿੱਚ ਵੀ ਵੈਲਿਊ ਆ। ਸਗਾ 'ਤੇ ਕੋਰਟ ਕਦੇ ਕਦੇ ਇਹ ਇੱਧਰ ਨੂੰ ਵੀ ਤੁਰ ਪੈਂਦੀ ਹੈਗੀ ਆ ਵੀ ਕਈ ਹੁਣ ਪੇ ਵੀ ਆ, ਮਾਂ ਵੀ ਆ। ਮੈਂ ਇਹਦੇ ਵਿੱਚ ਇਹ ਨਹੀਂ ਕਹਿੰਦਾ, ਮੈਂ ਕਈ ਕੁਛ ਦੇਖਿਆ ਹੈਗਾ 10-12 ਸਾਲਾਂ ਦੇ ਵਿੱਚ ਆਲਰੇਡੀ। ਇਹ ਜ਼ਰੂਰੀ ਨਹੀਂ ਕਹਿਣਾ ਵੀ ਮਾਂ ਹੀ ਬੱਚਿਆਂ ਨੂੰ ਪਾਲਦੀ ਆ। ਕਦੇ ਕਦੇ ਮੈਂ ਇੱਦਾਂ ਦੇ ਬੰਦਿਆਂ ਨੂੰ ਵੀ ਮਿਲਿਆ ਜਾਂ ਜੋ ਉਹਨਾਂ ਨੇ ਰਿਸਪੋਂਸੀਬਿਲਿਟੀ ਸਾਂਭੀ ਹੈਗੀ ਆ, ਔਰਤਾਂ ਕੰਮ 'ਤੇ ਗਈਆਂ ਅਤੇ ਔਰਤਾਂ ਕੰਮ 'ਤੇ ਗਈਆਂ। ਪਰ ਮੰਨ ਲਓ ਹੁਣ ਤੁਹਾਡੇ ਵਿਆਹ ਤੋਂ ਬੱਚਿਆਂ ਤੋਂ ਪਹਿਲਾਂ ਤੁਸੀਂ ਤੁਹਾਡਾ ਕਰੀਅਰ ਵਧੀਆ ਸੀਗਾ ਅਤੇ ਉਹ ਤੁਸੀਂ ਛੱਡ ਦਿੱਤਾ ਬੱਚੇ ਪਾਲਣ ਲਈ। ਸੋ ਕੋਰਟ ਇਹ ਵੀ ਦੇਖਦੀ ਆ ਵੀ ਹੁਣ ਤੁਸੀਂ ਵੱਖ ਹੋ ਰਹੇ ਹੈਗੇ ਆ,
ਵੀ ਉਹ ਕੰਮ ਤੇ ਨਹੀਂ ਗਈ ਜਾਂ ਗਿਆ ਮੁੜ ਕੇ, ਕਿਉਂ ਨਹੀਂ ਗਈ ਉਹ, ਉਹਦੀ ਵਜ੍ਹਾ ਕੀ ਵੀ ਜੇ ਬੱਚੇ ਵੀ ਪਾਲੇ ਆ ਵੀ ਉਹ ਵੀ ਇੱਕ ਕਿਸਮ ਦਾ ਕੰਮ ਆ ਗਿਣਿਆ, ਹਾਂ ਕੰਮ ਵੀ ਗਿਣਿਆ ਜਾਂਦਾ, ਤੇ ਉਹਨਾਂ ਨੇ ਆਪਣਾ ਕਰੀਅਰ ਵੀ ਛੱਡਿਆ ਬੱਚੇ ਸਾਂਭਣ ਲਈ। ਸੋ ਇੱਦਾਂ ਥੋੜ੍ਹੀ ਤੁਸੀਂ ਹੁਣ ਕਹਿ ਸਕਦੇ ਆ ਵੀ ਇਹ ਤਾਂ ਘਰ ਹੀ ਰਹੀ ਆ, ਕੰਮ ਤਾਂ ਮੈਂ ਹੀ ਕਰਦਾ ਰਿਹਾ ਜਾਂ ਘਰ ਹੀ ਰਿਹਾ ਹੈਗਾ। ਸੋ ਲੈਂਥ ਵੀ ਦੇਖੀ ਜਾਂਦੀ ਹੈ ਮੈਰਿਜ ਦੀ, ਵੀ ਕਿੰਨੇ ਸਾਲ ਹੋ ਗਏ ਆ। ਹੁਣ ਆਮ ਤੌਰ 'ਤੇ ਜੇ ਤੁਹਾਡਾ 3-4 ਸਾਲ ਦਾ ਵਿਆਹ ਆ ਉਹਨੂੰ ਸ਼ੋਰਟ ਮੈਰਿਜ ਕਿਹਾ ਜਾਂਦਾ ਆ, ਜੇ ਤੁਸੀਂ 5 ਸਾਲ ਬਾਅਦ ਤੁਰ ਪੰਨੇ ਆ ਉਹਨੂੰ ਮੀਡੀਅਮ ਲੈਂਥ ਕਿਹਾ ਜਾਂਦਾ ਹੈਗਾ ਆ। 8-9 ਸਾਲ ਬਾਅਦ ਤੁਸੀਂ ਕਹਿ ਸਕਦੇ ਆ ਵੀ ਇਹ ਲੌਂਗ ਮੈਰਿਜ ਆ। ਸੋ ਕੋਰਟ ਲੈਂਥ ਵੀ ਦੇਖਦੀ ਆ। ਕੋਰਟ ਤਾਂ ਜਿਹਨਾਂ ਨੇ ਹੁਣ ਤੋਂ 40-50 ਸਾਲ ਵਿਆਹ ਹੋਏ, ਹੁਣ ਤਾਂ ਡਿਵੋਰਸ ਦਾ ਫਾਇਦਾ ਵੀ ਕੀ ਆ, 5-6 ਸਾਲ ਤੋਂ ਉੱਦਾਂ ਹੀ ਰੱਬ ਨੂੰ ਪਿਆਰੇ ਹੋ ਜਾਣਾ। ਸੋ ਠੀਕ ਹੀ ਆ, ਚਲੋ ਕੋਈ ਗੱਲ ਨਹੀਂ। ਹਾਂਜੀ, ਸੋ ਇਹਦੇ ਵਿੱਚ ਕਈ ਫੈਕਟਰਸ ਆ ਜਾਂਦੇ ਹੈਗੇ ਆ, ਤੇ ਕੋਰਟ ਨੇ ਸਟੈਚਿਊਟ ਦੇ ਵਿੱਚ, ਕਾਨੂੰਨ ਦੇ ਵਿੱਚ ਉਹ ਫੈਕਟਰਸ ਟਰਾਈ ਕੀਤੀ ਹੈਗੀ ਆ ਕਿ ਉਹਨਾਂ ਨੂੰ ਇੱਕ ਤਰ੍ਹਾਂ ਦਾ ਬੰਨ੍ਹ ਕੇ ਰੱਖਣਾ, ਤੇ ਉਹ ਫਿਰ ਫੈਕਟਰਸ ਉਹ ਚੈੱਕਲਿਸਟ ਰਾਹੀਂ ਕੋਰਟ ਨੇ ਦੇਖਣਾ ਆ ਵੀ ਬੱਚੇ, ਲੈਂਥ, ਜਿਹੜੇ ਕੰਟਰੀਬਿਊਸ਼ਨਸ ਕੀ ਸੀਗੇ, ਮੈਰਿਜ ਲਾਈਫ ਦੀ ਕੁਆਲਿਟੀ ਕੀ ਸੀਗੀ, ਸਟੈਂਡਰਡ ਆਫ ਲਿਵਿੰਗ ਕੀ ਸੀਗਾ, ਠੀਕ ਹੈ। ਸੋ ਤੁਹਾਡੀਆਂ ਜ਼ਰੂਰਤਾਂ ਕੀ ਆ, ਵੀ ਇੱਦਾਂ ਹੀ ਨਹੀਂ ਸਿੱਧਾ ਵੀ ਆ ਜਾਣਾ ਵੰਡ ਵਡਾਈਏ ਤੇ ਵੀ ਤੈਨੂੰ ਕੀ ਚਾਹੀਦਾ ਹੈ, ਇਹਨੂੰ ਕੀ ਚਾਹੀਦਾ ਹੈ ਰਹਿਣ ਲਈ, ਸਮਝਦੇ ਆ? ਇਹ ਸਾਰੀ ਚੀਜ਼ਾਂ ਦੇਖਦੇ ਆ। ਹਾਂਜੀ, ਸਾਰਾ ਕੁਝ ਦੇਖਦੇ ਹੈਗੇ। ਬੱਚਿਆਂ ਦੀ ਉਮਰ ਕੀ ਆ, ਹੁਣ ਜੇ ਤੁਸੀਂ ਕਹੋ ਵੀ ਮੇਰਾ ਤਾਂ ਮੁੰਡਾ ਕੁੜੀ ਆ, ਇੱਕ ਮੁੰਡਾ ਹੈਗਾ 19 ਸਾਲਾਂ ਦਾ ਤੇ ਕੁੜੀ 20 ਦੀ ਆ, ਵੀ ਇਹਨਾਂ ਦੇ ਵਿਆਹ ਪਤਾ ਨਹੀਂ ਕਦੋਂ ਹੋਣੇ ਆ, ਪਰ ਸਾਡੇ ਕਲਚਰ ਤਾਂ ਮੰਨਿਆ ਜਾਂਦਾ ਵੀ ਵਿਆਹ। ਕੋਰਟ ਨੇ ਇਹ ਚੀਜ਼ ਨੂੰ, ਕੋਰਟ ਕਹਿੰਦੀ ਆ ਵੀ 18 ਸਾਲ ਤੋਂ ਜਦ ਵੱਧ ਹੋ ਗਏ ਆ ਉਹ ਅਡਲਟਸ ਆ, ਹੁਣ ਬੱਚੇ ਨਹੀਂ ਰਹੇ ਹੁਣ, ਠੀਕ ਆ, ਉਹ ਬਾਲਕ ਆ। ਸੋ ਉਹ ਆਪਣਾ ਚੱਕਣ ਆਪ ਹੀ ਚੱਕ ਸਕਦੇ ਹੈਗੇ ਆ ਵੀ ਤੁਸੀਂ ਕੌਣ ਹੁੰਦੇ ਆ। ਕੋਰਟ ਨੂੰ ਇਹ ਨਹੀਂ ਪਤਾ ਕਿ ਸਾਡੇ ਪੰਜਾਬੀਆਂ ਵਿੱਚ ਤਾਂ ਜਦ ਤੱਕ ਭਾਵੇਂ 60 ਸਾਲ ਦਾ ਵੀ ਬੱਚਾ ਹੋਵੇ ਉਹ ਬੇਬੀ ਕਹਿੰਦਾ, ਫਿਰ ਵੀ ਮੇਰਾ ਬੰਟੀ ਆ, ਲੈ ਮੇਰਾ ਬੰਟੀ ਆ। ਹਾਂ ਬਿਲਕੁਲ, ਇਦਾਂ ਨਹੀਂ ਮੰਨਦੇ ਜੀ, ਉਹ ਜੋ ਕਾਨੂੰਨੀ ਹਿਸਾਬ ਨਾਲ, ਹਾਂ ਕਾਨੂੰਨੀ ਹਿਸਾਬ ਨਾਲ ਚੱਲਦੇ ਹੈਗੇ ਆ। ਬਾਕੀ ਜੋ ਫਾਈਨੈਂਸਿਸ ਦੇ ਵਿੱਚ ਆ ਉਹ ਸਾਰਾ ਕੁਛ, ਸਾਰੇ ਚੀਜ਼ਾਂ ਦਾ ਨਿਚੋੜ ਕੱਢਿਆ ਜਾਂਦਾ ਹੈਗਾ ਆ, ਤੇ ਹਰ ਇੱਕ ਚੀਜ਼ ਨੂੰ ਇੱਕ ਮੁੱਲ ਦਿੱਤਾ ਜਾਂਦਾ ਹੈ, ਠੀਕ ਹੈ। ਸੋ ਘਰ ਦਾ ਵੀ ਤੁਹਾਡਾ ਮੁੱਲ ਆ। ਹੁਣ ਜੇ ਤੁਹਾਡਾ ਘਰ 5 ਲੱਖ ਦਾ ਆ ਤੇ ਲੱਖ ਮੋਰਗੇਜ ਰਹਿ ਗਈ, ਇਹਦਾ ਮਤਲਬ 4 ਲੱਖ ਤੁਹਾਡੇ ਘਰ 'ਚ ਆ। ਤੁਹਾਡੇ ਹੋਰ ਵੀ ਘਰ ਹੋ ਸਕਦੇ ਹੈਗੇ ਆ, ਤੁਹਾਡੇ ਹੋਰਾਂ ਮੁਲਕਾਂ 'ਚ ਵੀ ਜ਼ਮੀਨਾਂ, ਘਰ, ਜਾਇਦਾਦ ਹੋ ਸਕਦੀ ਆ। ਬਿਲਕੁਲ, ਜੇ ਸਾਡੀ ਪਿੰਡ ਜ਼ਮੀਨ ਹੋਵੇ ਉਹ ਵੀ ਕਹਿਣ ਦੇ ਵਿੱਚ, ਉਹ ਵੀ ਬਚ ਜਾਂਦੀ ਹੈ। ਹਾਂਜੀ, ਉਹ ਸੋ ਕਈ ਲੋਕ ਦੱਸਦੇ ਨਹੀਂ ਨਾ ਜਿੱਦਾਂ ਵਿਆਹ ਵੇਲੇ ਕਿ ਮੇਰੀ ਉਹ ਵੀ, ਹਾਂ ਐਵੇਂ ਨਾ ਫਿਰ ਤੁਸੀਂ ਉਹਨੂੰ ਨਾ ਗਿਣਤੀ 'ਚ ਰੱਖਿਓ। ਹਾਂ, ਸੋ ਪਿੰਡ ਵਾਲੀ ਉਹਦੀ ਵੀ ਫੋਟੋ ਕਾਪੀ ਥੋੜਾ ਜਿਹਾ ਇੱਥੋਂ ਸਾਈਡ ਟਰੈਕ ਹੋਣ ਲਈ ਜੋ ਆਪਾਂ ਪਹਿਲੀ ਗੱਲ ਤੇ ਆਪਾਂ ਛੇੜਿਆ ਸੀਗਾ, ਇਹ ਜ਼ਰੂਰੀ ਨਹੀਂ ਵੀ ਜੇ ਇੱਥੇ ਵਿਆਹ ਹੋਇਆ ਆ ਤੁਸੀਂ ਇਸ ਕੋਡ ਨੂੰ ਤੁਸੀਂ ਇਸਤੇਮਾਲ ਕਰ ਸਕਦੇ ਆ। ਬ੍ਰਿਟਿਸ਼ ਜੇ ਤੁਹਾਡਾ ਮੈਰਿਜ ਇੰਗਲਿਸ਼ ਰਜਿਸਟਰੀ 'ਚ ਹੋਇਆ ਹੈਗਾ, ਇੱਥੇ ਜੇ ਤੁਸੀਂ ਦੋ ਸ਼ਖਸੀਅਤਾਂ ਹਸਬੈਂਡ ਵਾਈਫ ਆ, ਤੁਹਾਡਾ ਵਿਆਹ ਕੈਨੇਡਾ, ਇੰਡੀਆ, ਬੰਗਲਾਦੇਸ਼, ਪਾਕਿਸਤਾਨ, ਸ਼੍ਰੀਲੰਕਾ, ਆਸਟ੍ਰੇਲੀਆ ਹੋਇਆ, ਤੁਸੀਂ ਫੇਰ ਵੀ ਇਸ ਕੋਡ ਦਾ ਇਸਤੇਮਾਲ ਇੱਥੇ ਕਰ ਸਕਦੇ। ਮੈਂ ਇਹੀ ਗੱਲ ਪੁੱਛਣੀ ਸੀ, ਜੇ ਸਾਡਾ ਵਿਆਹ ਦੋਨਾਂ ਦਾ ਇੰਡੀਆ 'ਚ ਹੋਏ ਆ ਤੇ ਫਿਰ ਡਿਵੋਰਸ ਵੀ ਇੰਡੀਆ 'ਚ ਹੀ ਲੈਣਾ ਪਊ? ਨਹੀਂ, ਭਾਵੇਂ ਜੇ ਇੱਥੇ ਰਹਿੰਦੇ ਉੱਥੇ ਹੀ ਡਿਵੋਰਸ ਹੁੰਦਾ, ਰਾਈਟ? ਜਿਹੜੇ ਦੇਖ ਰਹੇ ਹੈਗੇ ਆ, ਮੈਂ ਤਾਂ ਉਹਨਾਂ ਨੂੰ ਜ਼ਰੂਰ ਇਹ ਕਹੂੰਗਾ ਵੀ ਇਸ ਇੱਕ ਕਿਸਮ ਦੀ ਇਹ ਧਮਕੀ ਆ ਦਿੱਤੀ ਜਾਂਦੀ, ਮੈਂ ਦੇਖ ਰਿਹਾ ਹੈਗਾ ਆ, ਤਾਈਓ ਮੈਂ ਕਹਿੰਦਾ ਆ ਵੀ ਐਡਵਾਈਸ ਜ਼ਰੂਰ ਲਓ। ਵੀ ਕਈਆਂ ਵਿਚਾਰਿਆਂ ਨੂੰ ਤਾਂ ਇਹ ਧਮਕੀ ਦਿੱਤੀ ਜਾਂਦੀ ਹੈ ਵੀ ਨਹੀਂ ਤੂੰ ਪਾਗਲ ਆ, ਵੀ ਤੂੰ ਇੱਥੇ ਵਕੀਲ ਨੂੰ ਕਿੱਦਾਂ ਮਿਲ ਸਕਦਾ ਹੈ ਜਾਂ ਸਕਦੀ ਆ, ਵੀ ਆਪਣਾ ਤਾਂ ਵਿਆਹ ਇੰਡੀਆ ਹੋਇਆ, ਚੱਲ ਇੰਡੀਆ। ਤੇ ਉਹ ਕਈ ਲੋਕੀ ਤਾਂ ਇੰਡੀਆ ਉੱਥੇ ਜਾ ਕੇ ਫਸ ਜਾਂਦੇ ਆ ਤਰੀਕਾਂ 'ਚ ਹੀ। ਸੋ ਉੱਥੇ ਜੱਜ ਰਿਟਾਇਰ ਹੋ ਜਾਂਦਾ ਜੀ, ਤਰੀਕ ਹੀ ਨਹੀਂ ਆਉਂਦੀ, ਬਿਲਕੁਲ, ਜੁੱਤੀਆਂ ਤਾਂ ਘਸ ਜਾਂਦੀਆਂ ਉੱਥੇ ਕਚਹਿਰੀ 'ਚ। ਹਾਂ, ਸੋ ਇੱਥੇ ਤੁਸੀਂ ਡੈਫੀਨਿਟਲੀ ਲਾ ਸਕਦੇ ਹੋ, ਰਾਈਟ। ਸੋ ਇਹ ਪੁਆਇੰਟ ਤੁਸੀਂ ਨੋਟ ਕਰੋ, ਭਾਵੇਂ ਤੁਹਾਡਾ ਵਿਆਹ ਜਿੱਥੇ ਮਰਜ਼ੀ ਹੋਇਆ ਹੋਵੇ, ਜੇ ਤੁਸੀਂ ਰਹਿ ਰਹੇ ਇੱਥੇ ਆ, ਇੱਕ ਪਾਰਟੀ ਭਾਵੇਂ ਇੱਥੇ ਰਹਿ ਰਹੀ ਹੈ ਨਾ, ਹਾਂਜੀ, ਤਾਂ ਤੁਸੀਂ ਡਿਵੋਰਸ ਇੱਥੇ ਦੀ ਕੋਰਟ 'ਚ ਕਰ ਸਕਦੇ ਆ। ਔਰ ਇੱਥੇ ਦੀ ਕੋਰਟ ਦਾ ਇਹ ਫਾਇਦਾ ਕਿ ਉਹ ਫਾਸਟਰ ਆ ਮੇਰਾ ਖਿਆਲ, ਬਿਲਕੁਲ, ਤਾਂ ਉਹ ਛੇਤੀ ਹੋ ਜਾਂਦਾ ਰਾਦਰ ਦੈਨ ਕਈ ਜਿੱਦਾਂ ਕੋਰਟਾਂ ਪਿੱਛੇ। ਆਪਾਂ ਤਾਂ ਤੁਹਾਨੂੰ ਹੁਣ ਪਤਾ ਹੀ ਆ, ਇੱਦਾਂ ਦੇ ਵੀ ਕੇਸ ਕਰ ਰਹੇ ਆ ਜਿੱਥੇ ਕਿ ਜਿਹੜੀ ਪਾਰਟੀ ਲਈ ਅਸੀਂ ਐਕਟ ਕਰ ਰਹੇ ਆ ਉਹ ਵਿਦੇਸ਼ ਰਹਿ ਰਹੀ ਆ, ਹਾਂ, ਤੇ ਜਿਹੜੀ ਇੱਥੇ ਰਹਿ ਰਹੀ ਹੈ, ਸੋ ਅਸੀਂ ਕਿਸੇ ਲਈ ਵੀ ਐਕਟ ਕਰ ਸਕਦੇ ਹਾਂ। ਇੱਕ ਪਾਰਟੀ ਇੱਥੇ ਹੋਣੀ ਚਾਹੀਦੀ ਹੈ, ਇੱਕ ਪਾਰਟੀ ਇੱਥੇ ਹੋਣੀ ਚਾਹੀਦੀ ਹੈ। ਸੋ ਜਿਹੜੇ ਹੁਣ ਜਿੱਦਾਂ ਸਟੂਡੈਂਟ ਆਏ ਹੋ ਆ ਤੇ ਉਹਨਾਂ ਦੇ ਫਿਰ ਡਿਵੋਰਸ ਕਰਨਾ ਚਾਹੁੰਦੇ ਆ, ਭਾਵੇਂ ਤੁਸੀਂ ਵੀਜ਼ਿਆਂ 'ਤੇ ਹੀ ਰਹਿ ਰਹੇ ਆ ਪਰ ਰਹਿ ਰਹੇ ਇੱਥੇ ਆ, ਤਾਂ ਤੁਸੀਂ ਡਿਵੋਰਸ ਇੱਥੇ ਕਰਾ ਸਕਦੇ ਆ, ਤੁਹਾਨੂੰ ਇੰਡੀਆ ਜਾਣ ਦੀ ਲੋੜ ਨਹੀਂ। ਇਹ ਬਹੁਤ ਇੰਪੋਰਟੈਂਟ ਪੁਆਇੰਟ ਆ। ਹਾਂਜੀ, ਸੋ ਜਾਂ ਫਿਰ ਤੁਸੀਂ ਇੰਡੀਆ ਤੋਂ ਵਿਆਹ ਕੇ ਆਏ ਆ ਪਰ ਰਹਿੰਦੇ ਇੱਥੇ ਆ, ਸੋ ਤੁਹਾਡਾ ਡਿਵੋਰਸ ਜੋ ਹੈਗਾ ਜਿਸ ਦੇਸ਼ ਵਿੱਚ ਤੁਸੀਂ ਰਹਿੰਦੇ ਆ ਉਹਦੇ 'ਚ ਹੋ ਸਕਦਾ ਆ। ਇਹ ਨਹੀਂ ਤੁਹਾਨੂੰ ਜਿਸ
ਜੇ ਇੱਦਾਂ ਤਾਂ ਜੇ ਮੈਂ ਅਮਰੀਕਾ ਵਿਆਹ ਕੀਤਾ ਹੋਵੇ ਤਾਂ ਮੈਨੂੰ ਅਮਰੀਕਾ ਜਾਣਾ ਪਊ ਡਿਵੋਰਸ ਕਰਨ ਲਈ। ਇਹ ਤਾਂ ਉੱਦਾਂ ਹੀ ਨਹੀਂ ਸੈਂਸ ਬਣਦੀ। ਜਿੱਥੇ ਤੁਸੀਂ ਰਹਿ ਰਹੇ ਆ ਵਸਨੀਕ ਆ ਉੱਥੇ ਦੇ ਲਾਗੇ ਉੱਥੇ ਦੀ ਕੋਰਟ ਦਾ ਤੁਸੀਂ ਜਿਹੜੇ ਜਿੱਥੇ ਆਪਾਂ ਬੈਠੇ ਆ ਲੰਡਨ ਆਪਾਂ 'ਚ ਬੈਠੇ ਆ ਤੇ ਇਹ ਦੁਨੀਆ ਦੀ ਰਾਜਧਾਨੀ ਮੰਨੀ ਜਾਂਦੀ ਹੈ, ਡਿਵੋਰਸ ਕੈਪੀਟਲ ਦੁਨੀਆ ਦਾ ਮੰਨਿਆ ਜਾਂਦਾ। ਇੱਦਾਂ ਨਹੀਂ, ਇਸ ਕਰਕੇ ਨਹੀਂ ਵੀ ਡਿਵੋਰਸ ਇੱਥੇ ਹੀ ਜ਼ਿਆਦਾ ਹੁੰਦੇ ਆ ਕਿਉਂਕਿ ਲੋਕੀ ਇੱਥੇ ਆਮ ਤੌਰ ਤੇ ਹੁਣ ਰਸ਼ੀਆ ਤੋਂ ਚਾਈਨਾ ਤੋਂ ਆਣ ਕੇ ਆਪਣੇ ਕੇਸ ਇੱਥੇ ਲਾਉਂਦੇ ਆ ਕਿਉਂਕਿ ਉਹਨਾਂ ਕੋਲ ਘਰ-ਬਾਰ ਵੀ ਇੱਥੇ ਹੁੰਦਾ ਆ ਕਿਉਂਕਿ ਉਹ ਸੋਚਦੇ ਆ ਵੀ ਸਾਰਿਆਂ ਨਾਲ ਫੇਅਰੈਸਟ ਜਸਟਿਸ ਸਿਸਟਮ ਆ ਦੁਨੀਆ ਦੇ ਵਿੱਚ, ਇੱਥੇ ਸਾਨੂੰ ਇਨਸਾਫ ਮਿਲਣਾ ਆ। ਤੇ ਉਹ ਵੀ ਹੁਣ ਉੱਥੇ ਕਈਆਂ ਕੰਟਰੀਆਂ 'ਚ ਹੁਣ ਮੈਂ ਖੁਦ ਕਹਿ ਨਹੀਂ ਸਕਦਾ ਨਾ ਕਿਸੇ ਕੰਟਰੀ ਤੇ ਇਲਜ਼ਾਮ ਲਾਉਣਾ ਚਾਹੁੰਦਾ ਬਟ ਉਹ ਸੋਚਦੇ ਆ ਕੋਈ ਗੱਲ ਨਹੀਂ, ਉਹ ਪਤਾ ਹੀ ਆ ਕਿ ਉਹ ਸੋਚਦੇ ਆ ਵੀ ਹਾਂ ਵੀ ਸਾਡੇ ਕਰਪਸ਼ਨ ਆ ਇੱਥੇ ਵੀ ਇੱਥੇ ਤਾਂ ਜੇ ਮੈਂ ਲੇਡੀ ਆ ਮੇਰੀ ਸੁਣੀ ਨਹੀਂ ਜਾਣੀ ਜਾਂ ਜੇ ਮੈਂ ਬੰਦਾ ਆ ਤੇ ਮੇਰੇ ਕੋਲ ਇੰਨੀ ਪਾਵਰ ਨਹੀਂ ਹੈਗੀ ਜਾਂ ਖਿੱਚ ਨਹੀਂ ਹੈਗੀ ਜਾਂ ਮੇਰੇ ਕੋਲ ਪੈਸੇ ਨਹੀਂ ਤਾਂ ਮੇਰਾ ਕੰਮ ਨਹੀਂ ਹੋਣਾ, ਮੇਰਾ ਕੰਮ ਨਹੀਂ ਹੋਣਾ। ਸੋ ਕਈ ਲੋਕੀ ਇੱਥੇ ਦੀ ਆਣ ਕੇ ਜਸਟਿਸ ਸਿਸਟਮ ਯੂਜ਼ ਕਰਦੇ ਆ ਕਹਿਣ ਲਈ ਵੀ ਸਾਨੂੰ ਇੱਥੇ ਜ਼ਰੂਰ ਇਨਸਾਫ ਮਿਲੂਗਾ। ਸੋ ਹਾਂਜੀ, ਕਿਸੇ ਵੀ ਮੁਲਕ ਤੋਂ ਇੱਥੇ ਇਹਦਾ ਮਤਲਬ ਇੱਦਾਂ ਨਹੀਂ ਵੀ ਤੁਹਾਡਾ ਹੋਰ ਕਿਸੇ ਮੁਲਕ 'ਚ ਵਿਆਹ ਹੋਇਆ ਤੁਸੀਂ ਇੱਥੇ ਦੀ ਕੋਰਟ ਦਾ ਇਸਤੇਮਾਲ ਨਹੀਂ ਕਰ ਸਕਦੇ, ਇੱਥੇ ਆਪਣਾ ਕੇਸ ਨਹੀਂ ਲਾ ਸਕਦੇ। ਨਾਲੇ ਪਲੀਜ਼ ਇੱਦਾਂ ਦੀ ਚੀਜ਼ ਤੋਂ ਐਡਵਾਈਸ ਜ਼ਰੂਰ ਲਓ। ਕੋਈ ਤੁਹਾਨੂੰ ਧਮਕਾਵੇ ਡਰਾਵੇ ਵੀ ਸਾਡਾ ਇੱਥੇ ਨਹੀਂ ਆਪਾਂ ਲਾ ਸਕਦੇ, ਐਟਲੀਸਟ ਕਿਸੇ ਨੂੰ ਪੁੱਛੋ ਤੇ ਉੱਤੇ ਮਾੜਾ ਜਿਹਾ ਐਡਵਾਈਸ ਲਓ। ਦੇਖੋ ਜੀ, ਸਲਾਹ ਲੈਣੀ ਸਭ ਤੋਂ ਵਧੀਆ ਚੀਜ਼ ਹੁੰਦੀ। ਜੇ ਕੋਈ ਆਪਾਂ ਕਚਹਿਰੀ 'ਚ ਜਾਣਾ ਹੋਵੇ ਤਾਂ ਵਕੀਲਾਂ ਦਾ ਕੰਮ ਹੁੰਦਾ ਸਲਾਹ ਦੇਣ ਦਾ। ਵਕੀਲਾਂ ਦਾ ਕੰਮ ਇਹ ਨਹੀਂ ਕਿ ਦਲਾਲੀ ਕਰਨ ਦਾ ਆ ਜਾਂ ਤੁਹਾਡੇ ਘਰ ਤੋੜਨ ਦਾ ਆ। ਵਕੀਲਾਂ ਦਾ ਕੰਮ ਇਹ ਆ ਕਿ ਤੁਹਾਨੂੰ ਸਮਝਾਉਣ ਕਿ ਜੀ ਕਿ ਕਾਨੂੰਨ ਕੀ ਆ ਤੇ ਤੁਹਾਡੇ ਹੱਕ ਕੀ ਆ, ਨਾ ਕਿ ਘੁੰਡੀਆਂ ਅੜਾਉਣ ਨੂੰ ਜਾਂ ਕੋਈ ਸਕੀਮਾਂ ਦੱਸੋ ਜੀ ਤੁਸੀਂ ਦੱਸੋ ਵਕੀਲ ਸਾਹਿਬ ਤੁਸੀਂ ਹੁਣ ਸਾਰਾ ਕੁਝ ਕਰਨਾ। ਇਹ ਨਹੀਂ ਜੋਬ ਹੁੰਦੀ ਵਕੀਲ ਦੀ ਯੂਕੇ 'ਚ। ਸ਼ਾਇਦ ਜਿੱਥੇ ਤੁਸੀਂ ਆਏ ਆ ਉਸ ਮੁਲਕਾਂ 'ਚ ਇੱਦਾਂ ਸਿਸਟਮ ਚੱਲਦਾ ਹੋਊ, ਪਰ ਜਿੱਥੇ ਆਪਾਂ ਰਹਿ ਰਹੇ ਹਾਂ ਉੱਥੇ ਤਾਂ ਬਿਲਕੁਲ ਹੀ ਨਹੀਂ ਚੱਲਦਾ ਸਿਸਟਮ ਇੱਦਾਂ। ਸੋ ਆਪਾਂ ਦੀ ਜੋਬ ਜੋ ਹੈਗੀ ਤੁਹਾਨੂੰ ਦੱਸਣ ਨੂੰ ਕਿ ਕਾਨੂੰਨ ਇਹ ਕਹਿੰਦਾ ਕਿ ਆਹ ਤੁਹਾਡੇ ਹੱਕ ਹੈ ਜੀ, ਆਹ ਤੁਹਾਡੀ ਘਰ ਵਾਲੀ ਦੇ ਹੱਕ ਹੈ, ਘਰ ਵਾਲੇ ਦੇ ਹੱਕ ਆ, ਤਾਂ ਆਹ ਤੁਹਾਡੇ ਬੱਚਿਆਂ ਦੇ ਹੱਕ ਆ। ਤਾਂ ਹੁਣ ਆਪਾਂ ਬੱਚਿਆਂ ਦੇ ਆ ਰਹੇ ਹਾਂ ਜੀ, ਤਾਂ ਬੱਚਿਆਂ ਦੀ ਵੀ ਗੱਲ ਕਰੀਏ ਜੀ। ਬੱਚਿਆਂ ਦੀ ਹੁਣ ਜਦੋਂ ਵਿਆਹ ਹੁੰਦਾ ਉਹ ਤਾਂ ਓਬਵੀਅਸਲੀ ਬੱਚੇ ਹੁੰਦੇ ਨੇ, ਕਈ ਚਲੋ ਹੁੰਦੇ ਵੀ ਆ ਪ੍ਰੀਵੀਅਸ ਵੈਡਿੰਗ ਤੋਂ ਜਾਂ ਜੋ ਵੀ ਹੈ, ਜਾਂ ਅੱਜ ਕੱਲ੍ਹ ਤਾਂ ਸਾਰਾ ਕੁਛ ਹੁੰਦਾ ਸੁੱਖ ਨਾਲ। ਬਟ ਬੱਚੇ ਜਦੋਂ ਹੁਣ ਸਾਰਾ ਕੁਛ ਵੰਡ ਲਿਆ ਤਾਂ ਬੱਚੇ ਕਿੱਦਾਂ ਵੰਡ ਹੁੰਦੇ ਆ, ਹਾਊ ਇਜ਼ they divided, ਉਹਨਾਂ ਦੇ ਬਾਰੇ ਕੀ ਕੁਛ ਸੋਚਿਆ ਜਾਂਦਾ ਦੱਸੋ? ਬੱਚਿਆਂ ਦਾ ਦੇਖੋ ਪਹਿਲਾਂ ਤਾਂ ਜਦੋਂ ਆਪਣੀ ਅਣਬਣ ਹੁੰਦੀ ਆ ਜਾਂ ਆਪਾਂ ਜੁਦੇ ਰਹਿਣ ਲੱਗਦੇ ਆ ਬੱਚਿਆਂ ਦਾ ਹੁਣ ਤੁਹਾਨੂੰ ਪਤਾ ਹੈ ਇਸ ਮੁਲਕ ਦੇ ਵਿੱਚ 2-3 ਸਾਲ ਤੋਂ ਬਾਅਦ ਕਦੇ ਤਾਂ ਈਵਨ ਬਿਫੋਰ ਦੈਟ ਉਹ ਨਰਸਰੀ ਜਾਣ ਲੱਗ ਪੈਂਦੇ ਹੈਗੇ ਆ। ਫਿਰ ਆਪਣਾ ਜਿਹੜਾ 5ਵੇਂ ਸਾਲ 'ਚ ਆਪਣਾ ਲਾਜ਼ਮੀ ਆ ਆਪਾਂ ਜਿਹੜੀ ਆਪਣੀ ਐਜੂਕੇਸ਼ਨ ਇੱਥੇ ਸ਼ੁਰੂ ਕਰਦੇ ਆ। ਸੋ ਉਹਦੀ ਕੋਈ ਰੂਟੀਨ ਆ ਇੱਥੇ, ਤੇ ਆਮ ਤੌਰ 'ਤੇ ਜਿਹੜੇ ਪਾਰਟੀ ਸੈਪਰੇਟ ਹੋਏ ਆ ਜਾਂ ਡਿਵੋਰਸ ਰਾਹੀਂ ਲੰਘ ਰਹੇ ਹੈਗੇ ਆ ਉਹ ਵੀ ਕੋਈ ਰੂਟੀਨ ਚਾਹੁੰਦੇ ਆ। ਮੈਂ ਆਮ ਤੌਰ 'ਤੇ ਮੈਂ ਇਹ ਦੇਖਦਾ ਹੈਗਾ ਆ ਵੀ ਪਹਿਲਾਂ ਤਾਂ ਉੱਥੋਂ ਹੀ ਝਗੜਾ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ ਆ ਨਿਆਣਿਆਂ ਕਰਕੇ। ਇੱਦਾਂ ਭਾਜੀ ਕਿ ਪਹਿਲੀ ਤਾਂ ਗੱਲ ਆ ਵੀ ਉਹ ਇੱਕ ਕਿਸਮ ਦਾ ਮਾਂ ਇੱਧਰੋਂ ਕੋਲਰ ਖਿੱਚ ਲੈਂਦੀ ਆ ਪੇ ਉੱਧਰੋਂ, ਤੇ ਨਿਆਣਾ ਵਿੱਚ ਗੱਭੇ ਰਗੜ ਹੋ ਰਿਹਾ। ਅਨਫੋਰਚੂਨੇਟਲੀ ਆਪਣੀ ਕਮਿਊਨਿਟੀ ਵਿੱਚ ਮੈਂ ਦੇਖਿਆ ਆ ਕਿ ਨਿਆਣੇ ਨੂੰ ਜਦੋਂ ਡਿਵੋਰਸ ਹੁੰਦਾ ਹੈ ਹਥਿਆਰ ਦੇ ਕਿਸਮ ਤੇ ਵਰਤਿਆ ਜਾਂਦਾ। ਬਿਲਕੁਲ ਉਹਨਾਂ ਦਾ ਇਸਤੇਮਾਲ ਇੱਦਾਂ ਹੁੰਦਾ ਹੈ, ਇਸਤੇਮਾਲ ਹੁੰਦਾ ਹੈ, ਜੋ ਕਿ ਬੜੇ ਅਫਸੋਸ ਵਾਲੀ ਗੱਲ ਹੈ ਜੀ। ਇਹ ਬੱਚੇ ਤੁਹਾਡੀ ਵਸਤੂ ਨਹੀਂ ਹੈਗੀ ਜੀ, ਇਹ ਤੁਹਾਡੇ ਪੋਜੈਸ਼ਨ ਨਹੀਂ ਹੈਗੇ, ਇਹ ਇਨਸਾਨ ਆ, ਇਹਨਾਂ ਦੀ ਵੀ ਲਾਈਫ ਆ ਜੀ। ਸੋ ਤੁਸੀਂ ਜਦੋਂ ਇਹਨਾਂ ਨੂੰ ਇਸਤੇਮਾਲ ਕਰਦੇ ਇੱਕ ਦੂਜੇ ਦੇ ਖਿਲਾਫ, ਤਾਂ ਜੋ ਬੱਚੇ 'ਤੇ ਗੁਜ਼ਰਦੀ ਆ ਜੀ ਤੁਹਾਨੂੰ ਲੜਦਿਆਂ ਨੂੰ ਦੇਖਦਿਆਂ ਨੂੰ ਜਾਂ ਆਪਣੇ ਆਪ ਨੂੰ ਇਸਤੇਮਾਲ ਫੀਲ ਕਰਦੇ ਨੂੰ, ਤੁਸੀਂ ਉਹਨਾਂ ਬਾਰੇ ਤਾਂ ਸੋਚਦੇ ਨਹੀਂ। ਸੋ ਇਨਫੈਕਟ ਐਕਚੁਅਲੀ ਤੁਸੀਂ ਆਪਣੇ ਬੱਚਿਆਂ ਦੇ ਵੀ ਨਹੀਂ ਸਕੇ ਜਦੋਂ ਇੱਦਾਂ ਦੀ ਗੱਲ ਚਾਹੁੰਦੇ, ਕਿਉਂਕਿ ਜਿਹੜਾ ਬੱਚਿਆਂ ਦਾ ਸਕਾ ਹੁੰਦਾ ਉਹ ਬੱਚਿਆਂ ਦਾ ਨੁਕਸਾਨ ਕਦੇ ਨਹੀਂ ਸੋਚ ਸਕਦਾ, ਹੈ ਨਾ। ਅਤੇ ਉਹਦੇ 'ਚ ਇਹ ਆ ਕਿ ਤੁਸੀਂ ਆਪਣੇ ਝਗੜਿਆਂ ਦੇ ਵਿੱਚ ਬੱਚਿਆਂ ਦਾ ਨੁਕਸਾਨ ਕਰ ਦਿੰਦੇ ਤਾਂ ਬੱਚਿਆਂ ਨੂੰ ਯੂਜ਼ ਕਰਦੇ ਆ, ਵਿਚ ਇਜ਼ ਵੈਰੀ ਵੈਰੀ ਪੋਰ। ਐਂਡ ਮੈਂ ਬਾਕੀ ਕਮਿਊਨਿਟੀ ਕਈ ਦੇਖੇ ਆ ਉਹਨਾਂ 'ਚ ਘੱਟ ਇਹ ਹੁੰਦਾ ਇਸ ਚੀਜ਼ ਦੇ ਵਿੱਚ, ਬਿਲਕੁਲ, ਹੈ ਨਾ। ਬਟ ਆਪਣੀ ਕਮਿਊਨਿਟੀ 'ਚ ਤਾਂ ਬਹੁਤ ਨਹੀਂ, ਹੁਣ ਨਹੀਂ ਮੈਂ ਤੈਨੂੰ ਨਿਆਣੇ ਦੇਖਣ ਦੇਣੇ, ਨਹੀਂ ਹੁਣ ਮੈਂ ਇਹਨਾਂ ਨੂੰ ਲੈ ਕੇ ਨੱਠ ਜਾਣਾ, ਹੈ ਨਾ। ਹੁਣ ਨਹੀਂ ਤਾਂ ਹੁਣ ਤੂੰ ਲਾਗੇ ਵੀ ਨਹੀਂ, ਮੈਂ ਤਾਂ ਹੁਣ ਉੱਥੇ ਸਕਾਟਲੈਂਡ ਚੱਲਣੀ ਰਹਿਣ ਤੇ ਤੂੰ ਇੱਥੇ ਕਦੇ ਵੀ ਨਹੀਂ ਆਇਆ ਕਰ ਸਕਦਾ, ਮੈਂ ਐਡਰੈਸ ਹੀ ਨਹੀਂ ਦੇਣਾ ਤੈਨੂੰ। ਤੇ ਜੋ ਵੀ ਇੱਦਾਂ ਦਾ ਮੈਂ ਦੇਖਿਆ, ਇਟਸ ਅ ਰੀਅਲ ਸ਼ੇਮ ਕਿ ਆਪਾਂ ਬੱਚੇ ਦੀ ਹਿੱਤ ਦੀ ਗੱਲ ਨਹੀਂ ਸੋਚਦੇ। ਬੜਾ ਆਪਾਂ ਕਦੇ ਬੱਚਿਆਂ ਨੂੰ ਵੀ, ਤੁਸੀਂ ਹੁਣ ਬੜੀ ਗੱਲ ਕੀਤੀ ਵੀ ਉਹ ਵੀ ਇਨਸਾਨ ਆ, ਅਸੀਂ ਕਦੇ
ਜਿਹੜੇ kids are like sponges, they take everything in. ਹੁਣ ਜੇ ਤੁਸੀਂ ਬੱਚਿਆਂ ਸਾਹਮਣੇ ਵੀ ਇਦਾਂ ਦੀਆਂ ਗੱਲਾਂ ਕਰ ਰਹੇ ਆ, ਉਹ ਇੱਕ ਸਪੰਜ ਆ, ਉਹ ਸਾਰਾ ਵਿੱਚ ਨਿਚੋੜ ਰਿਹਾ ਇਹ ਗੱਲਾਂ, ਉਹਨਾਂ ਦੇ ਦਿਮਾਗ ਮਨ ਦੇ ਵਿੱਚ ਇਹ ਜਾ ਰਹੀਆਂ, ਉਹਨਾਂ ਦੇ ਵਿੱਚ ਵੀ ਹੇਟ, ਤੁਸੀਂ ਜਿਹੜਾ ਹੇਟ ਆ ਉਹ ਪੈਦਾ ਕਰ ਰਹੇ ਆ, ਨਫ਼ਰਤ, ਤੁਸੀਂ ਆਪਣੀ ਜੋ ਨਫ਼ਰਤ ਆ, ਤੁਹਾਡਾ ਜ਼ਹਿਰ ਆ, ਤੁਸੀਂ ਉਹ ਸਾਰਾ ਬੱਚੇ ਦੇ ਦਿਮਾਗ 'ਚ ਭਰ ਰਹੇ ਆ। ਬਿਲਕੁਲ। ਸੋ ਅੱਛਾ, ਫਿਰ ਇਹ ਵੀ ਕਹੀ ਜਾਓਗੇ ਕਿ ਨਹੀਂ ਤੇਰੀ ਮੰਮੀ ਤਾਂ ਇੱਦਾਂ ਆ, ਤੇਰਾ ਡੈਡੀ ਇੱਦਾਂ ਆ। ਉਹ ਜਦੋਂ ਬੱਚਾ ਮੰਮੀ ਕੋਲ ਜਾਂਦਾ ਤਾਂ ਡੈਡੀ ਦੇ ਖਿਲਾਫ ਸੁਣਦਾ, ਤੇ ਜਦੋਂ ਡੈਡੀ ਕੋਲ ਜਾਂਦਾ ਮੰਮੀ ਦੇ ਖਿਲਾਫ ਸੁਣਦਾ। ਤੁਸੀਂ ਯਾਨੀ ਆਪਣੇ 3-4 ਘੰਟੇ ਉਹ ਬੱਚੇ ਦੇ ਆਪਣਾ ਜੋ ਹੈਗਾ ਤੁਸੀਂ ਮਨ ਦੀ ਜ਼ਹਿਰ ਆ ਉਹ ਬੱਚੇ ਦੇ ਮਨ 'ਚ ਭਰ ਦਿੰਦੇ ਆ। ਉਹ ਫਿਰ ਬੱਚਾ ਅੱਗੇ ਉੱਧਰੋਂ ਕਰਦਾ, ਉਹ ਗੱਲ ਉੱਧਰੋਂ ਕਰਦਾ, ਬੱਚਾ ਤਾਂ ਆਪ ਕਨਫਿਊਜ਼ ਹੋ ਜਾਂਦਾ। ਤੁਹਾਨੂੰ ਥੋੜ੍ਹਾ ਜਿਹਾ ਸੰਕੋਚ ਕਰਨਾ ਚਾਹੀਦਾ ਇਸ ਚੀਜ਼ ਦਾ। ਤਾਂ ਉਹ ਜੋ ਤੁਸੀਂ ਜ਼ਹਿਰ ਭਰ ਦਿੱਤੀ ਨਾ ਉਹਦੇ ਵਿੱਚ ਦਿਮਾਗ 'ਚ, ਉਹਦਾ ਅਸਰ ਜੋ ਗਾਹਾਂ ਬੱਚੇ ਦੇ ਲਾਈਫ 'ਤੇ ਹੁੰਦਾ। ਫਿਰ ਤੁਸੀਂ ਕਹਿੰਦੇ ਜੀ ਕਹਿਣੇ ਨਹੀਂ ਮੰਨਦੇ ਹੈ ਨਾ, ਜਾਂ ਬੱਚਿਆਂ ਦੇ ਆਪ ਡਿਵੋਰਸ ਹੋ ਰਹੇ ਆ। ਇਹ ਸਭ ਜੋ ਤੁਸੀਂ ਐਜ਼ ਅ ਸਪੰਜ, ਉਹੀ ਚੀਜ਼ ਹੈ ਨਾ, ਸਪੰਜ ਨੂੰ ਜਦੋਂ ਨਿਚੋੜਦੇ ਆ ਉਹੀ ਚੀਜ਼ਾਂ ਨਿਕਲਦੀਆਂ ਜੋ ਤੁਸੀਂ ਭਰੀਆਂ ਹੁੰਦੀਆਂ ਉਹਦੇ ਸਪੰਜ 'ਚ। ਹਾਂਜੀ, ਸੋ ਉਹ ਥੋੜ੍ਹੀ ਜਿਹਾ ਤੁਸੀਂ ਸੋਚੋ, ਬੱਚੇ ਦੀ ਹਿੱਤ ਦੀ ਗੱਲ ਸੋਚੋ। ਬੱਚਿਆਂ ਦਾ ਮੈਂ ਆਲਵੇਜ਼ ਇਹੀ ਕਹੂੰਗਾ, ਪਹਿਲਾਂ ਤੋਂ ਜੇ ਤੁਹਾਡੀ ਅਣਬਣ ਚੱਲ ਰਹੀ ਹੈ, ਤੁਸੀਂ ਸੈਪਰੇਟ ਆ, ਜ਼ਰੂਰ ਟਰਾਈ ਕਰੋ। ਪਹਿਲਾਂ ਤਾਂ ਉਹ ਉੱਥੇ ਗੱਲ ਮੁੜ ਕੇ ਆ ਗਈ, ਐਡਵਾਈਸ ਲਓ, ਫਿਰ ਟਰਾਈ ਕਰੋ ਵੀ ਕੋਈ ਰੂਟੀਨ ਬੰਨਣ ਦੀ। ਆਪਾਂ ਹਰ ਇੱਕ ਆਪਾਂ ਆਪਣੇ ਨਿਆਣੇ ਨੂੰ ਠਾਲ ਕੇ ਕਹਿੰਦੇ ਆ, ਹੁਣ ਤੂੰ ਪਿਸ਼ਾਬ ਕਰ, ਆਪਣੇ ਦੰਦ ਬਰਸ਼ ਕਰ, ਆਪਣੇ ਕੱਪੜੇ ਪਾ, ਉਹੀ ਰੂਟੀਨ ਨਿਆਣੇ ਨੂੰ ਚਾਹੀਦੀ ਹੈਗੀ ਆ। ਸੋ ਜ਼ਰੂਰ ਪਹਿਲਾਂ ਟਰਾਈ ਕਰੋ ਰੂਟੀਨ ਬੰਨਣ ਦੀ। ਉਹ ਗੱਲ ਤਾਂ ਹੁਣ ਉੱਥੇ ਆ ਵੀ ਜੇ ਦੇਖੋ ਤਾਲੀ ਦੋਨਾਂ ਹੱਥਾਂ ਨਾਲ ਵੱਜਦੀ ਆ, ਸਾਨੂੰ ਪਤਾ ਆ। ਕਦੇ ਕਦੇ ਇਹਨਾਂ ਕੇਸਾਂ 'ਚ ਤੇ ਅਸੀਂ ਕਿਸੇ 'ਤੇ ਇਲਜ਼ਾਮ ਨਹੀਂ ਲਾ ਰਹੇ ਜਦੋਂ ਇੱਦਾਂ ਕਹਿੰਦੇ ਆ, ਕਦੇ ਕਦੇ ਇੱਕ ਮਾਂ ਜਾਂ ਪੇ ਬੜੇ ਉਹ ਸਮਝਦਾਰ ਸੈਂਸਿਬਲ ਹੁੰਦੇ ਆ ਅਤੇ ਉਹ ਕਹਿੰਦੇ ਦੇਖੋ ਸਾਨੂੰ ਤਾਂ ਬੱਚਿਆਂ ਦਾ ਕੰਸਰਨ ਆ। ਪਰ ਹੁਣ ਜੇ ਦੂਜੀ ਪਾਰਟੀ ਨਹੀਂ ਇਹ ਸਮਝ ਰਹੀ ਅਤੇ ਉਹ ਉਹਨਾਂ ਨੂੰ ਹਥਿਆਰ ਦੇ ਤਰ੍ਹਾਂ ਵਰਤ ਰਿਹਾ, ਇਸਤੇਮਾਲ ਉਹਨਾਂ ਦਾ ਕਰ ਰਹੇ ਆ, ਅਤੇ ਉਹ ਇੱਕ ਪਾਰਟੀ ਕੀ ਕਰ ਲੂਗੀ। ਫਿਰ ਆਉਂਦੇ ਆ ਕੁਐਸਚਨ ਆ ਗਿਆ ਕੋਰਟ ਦਾ। ਫਿਰ ਤੁਹਾਨੂੰ ਕੋਰਟ 'ਚ ਜਾਣਾ ਪੈਂਦਾ ਅਤੇ ਕੋਰਟ ਨੂੰ ਸਮਝਾਉਣਾ ਪੈਂਦਾ ਵੀ ਦੇਖੋ ਅਸੀਂ ਆਹ ਚੀਜ਼ਾਂ ਤੈਅ ਕਰਨ ਦੀ ਕੋਸ਼ਿਸ਼ ਕੀਤੀ, ਇਹ ਚੀਜ਼ ਹੋਈ ਨਹੀਂ, ਅਸੀਂ ਆਹ ਚਾਹੁੰਦੇ ਹਾਂ, ਅਸੀਂ ਬੱਚਿਆਂ 'ਤੇ। ਕੋਰਟ ਦਾ ਵੀ ਜਦੋਂ ਵੀ ਕੋਰਟ 'ਚ ਕੋਈ ਕਾਰਵਾਈ ਚੱਲਦੀ ਆ ਬੱਚਿਆਂ ਬਾਰੇ, ਕੋਰਟ ਦਾ ਮਕਸਦ ਇਹੀ ਹੁੰਦਾ ਆ ਵੀ ਬੱਚੇ ਨੂੰ ਪਹਿਲ ਦਿੱਤੀ ਜਾਵੇ, ਬੱਚੇ ਦਾ ਜਿਹੜਾ ਪੂਰਾ ਸਿਸਟਮ ਆ ਉਹ ਗਾਂ ਨੂੰ ਲਿਆਂਦਾ ਜਾਵੇ। ਵੀ ਜਦੋਂ ਫਾਈਨੈਂਸਿਸ ਦੇ ਵਿੱਚ ਸੱਚ ਆਪਾਂ ਕਰਦੇ ਹੈਗੇ ਆ ਗੱਲ, ਕੋਰਟ ਨੂੰ ਬੱਚੇ ਦੀ ਫਿਕਰ ਹੁੰਦੀ ਆ ਵੀ ਬੱਚੇ ਕਿੱਥੇ, ਉਹਨਾਂ ਦੇ ਸਿਰ 'ਤੇ ਛੱਤ ਹੈਗੀ ਆ, ਉਹ ਕਿੱਥੇ ਜਾਣਗੇ, ਉਹਦਾ ਪਾਲਣਾ ਕਿੱਦਾਂ ਹੋਊ। ਵੀ ਜੇ ਹੁਣ ਤੁਹਾਡੇ ਹੁਣ ਆਪਾਂ ਕਹਿੰਦੇ ਵੀ ਅੱਧ ਤੇ ਅੱਧ ਆ, ਵੀ ਸ਼ਾਇਦ ਜਿਹਦੇ ਨਾਲ ਬੱਚੇ ਰਹਿਣੇ ਆ ਉਹਨਾਂ ਨੂੰ ਜ਼ਿਆਦਾ ਦਿੱਤਾ ਜਾਵੇ, ਕਿਉਂਕਿ ਉਹਨਾਂ ਨੇ ਦਿਨ ਪਰ ਦਿਨ ਸਾਂਭ ਰੱਖਣੀ ਨਿਆਣਿਆਂ ਦੀ, ਅਤੇ ਉਹਨਾਂ ਨੂੰ ਖਿਲਾਉਣਾ ਪਿਲਾਉਣਾ। ਚਲੋ ਇਹਦੇ ਵਿੱਚ ਕਈਆਂ ਨੇ ਕਹਿਣਾ ਵੀ ਅਸੀਂ ਤਾਂ ਮਹੀਨੇ ਦੇ ਵੀ ਦਿੰਦੇ ਹਾਂ ਪੈਸੇ, ਜਾਂ ਅਸੀਂ ਆਪਣਾ ਕਾਹਤੋਂ ਇੰਨਾ ਜਾਣ ਦਈਏ ਪਹਿਲਾਂ, ਵੀ ਇਹਨੇ ਤਾਂ ਇੰਨਾ ਵਧੀਆ ਨਿਆਣਿਆਂ ਦੀ ਸਾਂਭ ਵੀ ਨਹੀਂ ਰੱਖਣੀ, ਇਹਦਾ ਪੇ ਨਹੀਂ ਚੰਗਾ, ਜਾਂ ਮਾਂ ਨਹੀਂ ਚੰਗੀ, ਜਾਂ ਇਹਦੀ ਇੱਕ ਭੂਆ ਆ ਜਾਂ ਮਾਸੀ ਆ, ਜਾਂ ਜਿੱਦਾਂ ਵੀ ਆ। ਸੋ ਉਹ ਗੱਲਾਂ ਤੋਂ ਵੱਖ ਕੋਰਟ ਦੇਖਦੀ ਆ ਵੀ ਕੋਰਟ ਵੀ ਨਿਆਣੇ ਦਾ ਭਵਿੱਖ ਹੈ ਜਿਹੜਾ ਉਹ ਕਿੱਦਾਂ ਬੈਸਟ ਆ ਬੱਚਿਆਂ ਲਈ, ਅਤੇ ਬੜੀ ਇੰਪੋਰਟੈਂਸ ਦਿੰਦੀ ਆ ਕੋਰਟ ਬੱਚਿਆਂ ਨੂੰ। ਸੋ ਇਹਦੇ ਵਿੱਚ ਇਹ ਵੀ ਜ਼ਰੂਰੀ ਆ ਭਾਅ ਜੀ ਕਹਿਣਾ ਕਿ ਜਿਹੜਾ ਸਿਸਟਮ ਆ, ਪ੍ਰੋਸੀਜਰ ਇਹ ਆ ਵੀ ਐਪਲੀਕੇਸ਼ਨ ਲਾਈ ਜਾਂਦੀ ਆ, ਕੋਰਟ ਨੂੰ ਦੱਸਿਆ ਜਾਂਦਾ ਵੀ ਕੀ ਪ੍ਰੋਬਲਮ ਆ, ਅਤੇ ਕੋਰਟ ਉਹਨਾਂ 'ਤੇ ਉਹ ਹਰ ਇੱਕ ਮੁੱਦੇ 'ਤੇ ਤੈਅ ਕਰਨ ਦੀ ਕੋਸ਼ਿਸ਼ ਕਰਦੀ ਆ ਵੀ ਕੀ ਹੋਊਗਾ ਕੀ ਨਹੀਂ। ਕਦੇ ਕਦੇ ਸਾਨੂੰ ਐਮਰਜੈਂਸੀ ਆਰਡਰ ਵੀ ਲੈਣੇ ਪੈਂਦੇ ਆ ਜਦੋਂ ਆਪਾਂ ਬੱਚਿਆਂ ਦਾ ਦੇਖੀਏ, ਖਾਸ ਕਰਕੇ ਜਾਨ ਨੂੰ ਖਤਰਾ, ਜਾਂ ਉਹ ਸ਼ਾਇਦ ਉਹ ਕੋਈ ਚਾਹੁੰਦਾ ਉਹਨਾਂ ਨੂੰ ਅਗਵਾ ਕਰਨ ਲਈ, ਅਬਡਕਟ ਕਰਨ ਲਈ, ਕਿਸੇ ਹੋਰ ਹਾਂ, ਇਹ ਜ਼ਰੂਰੀ ਨਹੀਂ ਵੀ ਹੋਰ ਮੁਲਕ ਹੀ, ਕਿਤੇ ਹੋਰ ਸ਼ਹਿਰ ਇੱਥੇ, ਜਾਂ ਜਿਹੜੇ ਸਕੂਲ ਉਹ ਜਾ ਰਿਹਾ ਉਹ ਸਕੂਲ 'ਚੋਂ ਕੱਢ ਲੈਣਾ। ਹਾਂ, ਠੀਕ ਹੈ। ਸੋ ਉਹ ਵੀ ਪਾਬੰਦੀ ਕੋਰਟ ਲਾ ਸਕਦੀ ਆ। ਅਤੇ ਕੋਰਟ ਦੇਖੋ ਇੱਦਾਂ ਦੇ ਮਹਿਕਮੇ ਹੁਣ ਇਨਵੋਲਵ ਹੁੰਦੇ ਆ, ਉਹ ਪਤਾ ਲੱਗ ਜਾਂਦਾ ਹੈ ਵੀ ਕੀ ਅਤੇ ਕੌਣ ਨਿਆਣਿਆਂ ਦੇ ਦਿਮਾਗ ਅਤੇ ਕੰਨਾਂ 'ਚ ਕੀ ਭਰ ਰਿਹਾ ਹੈਗਾ ਆ। ਅੱਛਾ, ਸੋ ਉਹਦੇ ਵਿੱਚ ਮੈਂ ਇੱਕ ਗੱਲ ਪੁੱਛਣੀ ਸੀ ਕਿ ਕੋਰਟ ਬੱਚੇ ਨੂੰ ਵੀ ਪੁੱਛਦਾ? ਤੂੰ ਕੀ ਕਰਨਾ ਚਾਹੁੰਦਾ, ਕਿਹਦੇ ਕੋਲ ਰਹਿਣਾ? Something that comes up often. Obviously a very young child, 2, 3, 4 ਸਾਲ ਦੇ, ਉਹਨੂੰ ਕੀ ਪੁੱਛਾਂ? ਉਹ ਤਾਂ ਕਈ ਕਹਿੰਦੇ ਗੁੱਗੂ ਗਾਗਾ। So what we're referring to is wishes and feelings, and usually when a child sort of 9, 10, that kind of an age, the court will ask for their wishes and feelings, the child's wishes and feelings to be considered.
it's common for children to be spoken to independently at the school, with seeing how they're like with each parent. So at that kind of an age it comes into play. ਓਕੇ ਸੋ ਕੋਰਟ ਪੁੱਛਦੀ ਹੈ ਤੇ ਕੋਰਟ ਇਹ ਕਿੱਦਾਂ ਦੇਖਦੀ ਹੈ ਕਿ ਘਰ ਦੇ ਹਾਲਾਤ ਕਿੱਦਾਂ ਹੈ ਕਿ ਬੱਚਾ ਕਿਹਦੇ ਕੋਲ ਰਹੇ, ਕੋਈ ਅਫਸਰ ਵੀ ਅਪਾਇੰਟ ਕਰਦਾ ਜਾਂ ਇੰਡੀਪੈਂਡੈਂਟਲੀ? ਹਾਂ ਸੋ ਜੱਜ ਨੂੰ ਕਿੱਦਾਂ ਪਤਾ ਲੱਗਦਾ ਫਿਰ? ਸੋ ਇੰਡੀਪੈਂਡੈਂਟ ਸੋਸ਼ਲ ਵਰਕਰ ਵੀ ਇਨਵੋਲਵ ਹੋ ਸਕਦੇ ਆ, ਇੱਕ ਹੋਰ ਮਹਿਕਮਾ ਹੈ ਕੈਫਕਾਸ, ਉਹ ਉਹਨਾਂ ਦਾ ਤਾਂ ਲਾਜ਼ਮੀ ਇਨਵੋਲਵਮੈਂਟ ਪਹਿਲਾਂ ਤੋਂ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਉਹ ਸਾਰੇ wherever kids involved? Yeah, in every case? In every case. Okay, so that's a court led case though where CAFCAS get involved. So ਉਹ ਪੁਲਿਸ ਤੋਂ ਪਹਿਲਾਂ ਪਤਾ ਕਰਦੇ ਆ ਵੀ ਇਹਨਾਂ ਮਾਂ ਪਿਓ ਦਾ ਕੋਈ ਰਿਕਾਰਡ ਤਾਂ ਨਹੀਂ ਹੈਗਾ, ਇਹ ਬੱਚਾ ਕਦੇ ਸੋਸ਼ਲ ਸਰਵਿਸਿਜ਼ ਦੇ ਵਿੱਚ ਦੀ ਤਾਂ ਨਹੀਂ ਲੰਘਿਆ ਹੈਗਾ, ਤੇ ਫਿਰ ਉਹ ਕੋਰਟ ਨੂੰ ਐਡਵਾਈਸ ਦਿੰਦੇ ਆ, ਰੈਕਮੈਂਡੇਸ਼ਨ ਦਿੰਦੇ ਆ ਵੀ ਕੀ ਹੋਣਾ ਚਾਹੀਦਾ ਉਹਨਾਂ ਦੇ ਹਿਸਾਬ ਨਾਲ। ਕਦੇ ਕਦੇ ਉਹ ਰੈਕਮੈਂਡੇਸ਼ਨ ਤੋਂ ਬਾਅਦ ਉਹ ਆਪੇ ਕਹਿੰਦੇ ਆ ਵੀ ਸਾਨੂੰ ਜ਼ਿਆਦਾ ਡੀਟੇਲਡ ਰਿਪੋਰਟ ਕਰਨੀ ਪੈਣੀ ਆ, ਇਹਨਾਂ ਦਾ ਘਰ ਦੇਖਣਾ ਪੈਣਾ, ਇਹਨਾਂ ਦੀ ਰਹਿਣੀ ਬਹਿਣੀ ਦੇਖਣੀ ਪੈਣੀ ਆ, ਕੀ ਹੋ ਰਿਹਾ ਹੈਗਾ, ਇਹਨਾਂ ਦੇ ਟੀਚਰਾਂ ਨਾਲ ਗੱਲ ਕਰਨੀ ਪੈਣੀ ਹੈਗੀ ਆ, ਅਸੀਂ ਬੱਚੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਹਾਂ ਦੇਖਣ ਲਈ ਵੀ ਇਹਨਾਂ 'ਤੇ ਤਾਂ ਨਹੀਂ ਕੋਈ ਅਸਰ ਜ਼ਿਆਦਾ ਪਿਆ ਇਸ ਗੱਲ ਦਾ। ਸੋ ਕਦੇ ਕਦੇ ਇਲਜ਼ਾਮ ਹੀ ਇੱਦਾਂ ਦੇ ਹੁੰਦੇ ਆ ਕਿ ਜ਼ਿਆਦਾ ਛਾਣਬੀਣ ਕਰਨੀ ਪੈਂਦੀ ਆ ਕੋਰਟ ਨੂੰ ਦੇਖਣ ਲਈ ਵੀ ਕੌਣ ਸੱਚ ਬੋਲ ਰਿਹਾ ਕੌਣ ਝੂਠ ਬੋਲ ਰਿਹਾ, ਵੀ ਜੇ ਕੋਈ ਇਲਜ਼ਾਮ ਲਾ ਰਿਹਾ ਉਹ ਸੱਚ ਆ ਜਾਂ ਝੂਠ ਆ, ਉਹੀ ਤੈਅ ਕਰਕੇ ਫਿਰ ਕੋਰਟ ਗਾਂਹ ਨੂੰ ਜਾ ਸਕਦੀ ਆ ਇਹ ਤੈਅ ਕਰਨ ਲਈ ਵੀ ਉਹ ਬੱਚੇ ਨੂੰ ਇੱਕ ਪੈਰੈਂਟ ਨੂੰ ਕਿੰਨਾ ਮਿਲਣਾ ਚਾਹੀਦਾ, ਕਿੰਨਾ ਨਹੀਂ ਮਿਲਣਾ ਚਾਹੀਦਾ, ਕਿੱਦਾਂ ਮਿਲਣਾ ਚਾਹੀਦਾ, ਕਮਿਊਨਿਟੀ ਦੇ ਵਿੱਚ ਮਿਲਣ, ਕਿਸੇ ਸੈਂਟਰ ਦੇ ਵਿੱਚ ਮਿਲਣ, ਉਹਨਾਂ ਨੂੰ ਪੂਰੀ ਖੁੱਲ੍ਹ ਦਿੱਤੀ ਜਾਵੇ, ਓਵਰਨਾਈਟ ਸਟੇ ਵੀ ਹੋ ਸਕਦੀ ਹੈ ਜਾਂ ਨਹੀਂ। ਸੋ ਕਈ ਚੀਜ਼ਾਂ ਆ ਜਾਂਦੀਆਂ ਇਹਦੇ ਵਿੱਚ, ਪਰ ਪਹਿਲਾਂ ਤਾਂ ਮੈਂ ਕਹੂੰਗਾ ਵੀ ਲੋਕ ਪਹਿਲਾਂ ਤੁਸੀਂ ਟਰਾਈ ਕਰੋ ਵੀ ਕੋਈ ਰੂਟੀਨ ਸੁਧਾਰ ਕੱਢਣ ਲਈ, ਕਿਉਂਕਿ ਅਸਲ ਦੇ ਵਿੱਚ ਜਿੱਦਾਂ ਹੁਣ ਆਪਾਂ ਗੱਲ ਕਰਦੇ ਸੀ ਜਿਹੜਾ ਝਗੜਾ ਹੁੰਦਾ ਉਹ ਤਾਂ ਮਾਂ ਪਿਓ ਦੇ ਵਿੱਚ ਹੁੰਦਾ ਆ, ਨਿਆਣੇ ਵਿੱਚ ਰਗੜ ਹੋ ਜਾਂਦੇ ਆ। ਸੋ ਜੇ ਆਪਾਂ ਇਹ ਦੇਖ ਕੇ ਸੋਚੀਏ ਵੀ ਜੇ ਇਹਨਾਂ ਦੀ ਕੋਈ ਆਪਾਂ ਰੂਟੀਨ ਸਾਂਭ ਲਈਏ, ਤੇ ਆਮ ਤੌਰ 'ਤੇ ਆਪਾਂ ਹੁਣ ਇੱਕ ਦੂਸਰੇ ਨਾਲ ਗੱਲ ਕਰਦੇ ਹਾਂ, ਆਪਣਾ ਬੱਚਾ ਆ, ਆਪਾਂ ਤਾਂ ਇੱਕ ਦੂਸਰੇ ਨਾਲ ਗੱਲ ਕਰਨੀ ਪਈ, ਇਹਨੇ ਕੱਲ੍ਹ ਨੂੰ ਸਕੂਲੇ ਜਾਣਾ, ਇਹਦੀ ਆਹ ਕਲਾਸ ਆ, ਇਹਨੂੰ ਆਹ ਕਿਤਾਬ ਚਾਹੀਦੀ, ਇਹਨੂੰ ਸ਼ੂ ਚਾਹੀਦੇ ਨਵੇਂ, ਇਹਨੂੰ ਕੋਟ ਚਾਹੀਦਾ। ਸੋ ਜੇ ਆਪਾਂ ਉਹ ਚੀਜ਼ ਅਗਰੀ ਕਰ ਲਈਏ ਵੀ ਆਪਾਂ ਦੋਨਾਂ ਨੂੰ ਇੰਨੀ ਜ਼ਰੂਰਤ ਨਹੀਂ ਗੱਲ ਕਰਨ ਦੀ ਕਿਉਂਕਿ ਸਾਡੀ ਤਾਂ ਬਣਦੀ ਨਹੀਂ, ਵੀ ਹੋਰ ਕੋਈ ਸਿਸਟਮ ਹੈਗਾ, ਹੋਰ ਕੋਈ ਚੀਜ਼ ਹੈਗੀ ਜਿੱਦਾਂ ਆਪਾਂ ਇਸ ਇਹ 'ਤੇ ਵੀ ਨਾ ਕੋਈ ਇੰਨਾ ਫਰਕ ਪਵੇ, ਸਾਨੂੰ ਵੀ ਨਾ ਗੱਲ ਕਰਨੀ ਪਵੇ, ਸਮਝਦੇ ਹਾਂ। ਸੋ ਇਹ ਚੀਜ਼ ਜੇ ਨਹੀਂ ਆਪਾਂ ਬਣਦੀ ਫਿਰ ਤਾਂ ਆਪਾਂ ਕੋਰਟ ਕਚਹਿਰੀਆਂ ਜਾਣਾ ਹੀ ਆ। ਦੇਖੋ ਜੀ ਜੇ ਤੁਸੀਂ ਬੱਚਿਆਂ ਦੇ ਸਾਹਮਣੇ ਇੱਕ ਦੂਜੇ ਨੂੰ ਪਿਆਰ ਦੀ ਗੱਲਾਂ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਲੜਿਆ ਤਾਂ ਨਾ ਕਰੋ ਬੱਚਿਆਂ ਦੇ ਮੂਹਰੇ। ਜਿਹੜੇ ਤੁਸੀਂ ਬੱਚਿਆਂ ਦੇ ਸਾਹਮਣੇ ਲੜਦੇ ਆ ਨਾ ਉੱਚੀ ਉੱਚੀ ਆਵਾਜ਼ਾਂ 'ਚ, ਬਾਲ ਪੱਟਦੇ ਆ, ਇੱਕ ਦੂਜੇ ਨਾਲ ਹੂਰਾ ਮੁੱਕੀ ਹੁੰਦੇ ਆ, ਛਾਤੀ ਨੂੰ ਪਿੱਟਦੇ ਆ, ਕਿ ਮੈਨੂੰ ਬਚਾ ਲਾ, ਆਹ ਜੋ ਡਰਾਮੇ ਕਰਦੇ ਨਾ ਤੁਸੀਂ ਸਟਾਰ ਪਲੱਸ ਵਾਲੇ ਬੱਚਿਆਂ ਦੇ ਸਾਹਮਣੇ, ਉਹ ਕਿਰਪਾ ਕਰੋ, ਥੋੜ੍ਹੀ ਜਿਹੀ ਮਿਹਰਬਾਨੀ ਕਰੋ, ਉਹ ਰਹਿਣ ਦਿਆ ਕਰੋ। ਜੇ ਜੋ ਵੀ ਤੁਸੀਂ ਗੱਲ ਕਰਨੀ ਹੁੰਦੀ ਆ, ਬੱਚੇ ਜਦੋਂ ਸੌਂ ਜਾਂਦੇ ਆ ਜਾਂ ਬੱਚੇ ਜਦੋਂ ਸਕੂਲ ਜਾਂਦੇ, ਉਹ ਕਰ ਲਿਆ ਕਰੋ, ਉਹਦੇ ਇੱਕ ਦੂਜੇ ਨੂੰ ਭਾਵੇਂ ਗਾਲਾਂ ਕੱਢੋ, ਨੋ ਪ੍ਰੋਬਲਮ ਜੀ। ਹਾਂਜੀ, ਬਟ ਜੋ ਬੱਚੇ ਦੇ ਸਾਹਮਣੇ ਜਿਹੜਾ ਲੜਨਾ ਆ ਉਹ ਅਸਰ ਬਹੁਤ ਗਲਤ ਪੈਂਦਾ ਜੀ ਬੱਚੇ 'ਤੇ, ਉਹ ਨੈਗੇਟਿਵ ਪੈਂਦਾ, ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕੰਮ ਖਰਾਬ ਹੁੰਦਾ ਆ। ਅਤੇ ਆਪਾਂ ਤਾਂ ਇਹੀ ਕਹਾਂਗੇ ਉਹਦੇ ਵਿੱਚ, ਜਿੱਦਾਂ ਬਾਸੀ ਸਾਹਿਬ ਕਹਿੰਦੇ ਸੀ ਕਿ ਤੁਸੀਂ ਕੋਈ ਰੂਟੀਨ ਬਣਾਓ, ਭਾਵੇਂ ਤੁਹਾਡੀ ਨਹੀਂ ਬਣਦੀ, ਤੁਸੀਂ ਬੱਚੇ ਦੀ ਰੂਟੀਨ ਨਾ ਤੋੜੋ। ਜਿਹੜਾ ਤੁਸੀਂ ਆਪਣੇ ਡਿਵੋਰਸਾਂ ਦੇ ਵਿੱਚ 4-4 ਬੱਚਿਆਂ ਦਾ 4-4 ਵਾਰੀ ਸਕੂਲ ਬਦਲਾਉਂਦੇ ਆ, ਉਹ ਕਿਸੇ ਬੱਚੇ ਲਈ ਚੰਗਾ। ਬਾਅਦ ਤੁਸੀਂ ਕਹਿੰਦੇ ਨਹੀਂ ਫੇਲ ਹੋ ਗਿਆ, ਬੱਚੇ 'ਚ ਹੀ ਨੁਕਸ ਕੱਢੀ ਜਾਣੇ ਆ, ਨੁਕਸ ਤਾਂ ਐਕਚੁਅਲੀ ਤੁਹਾਡੇ ਆ, ਤੁਸੀਂ ਸਟੈਬਿਲਿਟੀ ਨਹੀਂ ਕੀਤੀ। ਹਰ ਕੋਈ ਬੱਚਾ ਚਾਹੁੰਦਾ, ਬੱਚੇ ਨੂੰ ਲੋੜ ਹੈ ਕਿ ਸਟੈਬਿਲਿਟੀ ਹੋਵੇ, ਰੂਟੀਨ ਹੋਵੇ। ਵੈਰੀ ਇੰਪੋਰਟੈਂਟ ਵਾਟ ਯੂ ਸੈਡ ਦੈਟ ਟੁਡੇ, ਬੱਚੇ ਰਿਕੁਆਇਰ ਰੂਟੀਨ। ਜਿਹੜੀ ਤੁਸੀਂ ਰੂਟੀਨ ਬਦਲਦੇ ਰਹਿੰਦੇ ਆ ਆਪਸ ਦੇ ਝਗੜੇ ਵਿੱਚ, ਇਹਦਾ ਸਜ਼ਾ ਐਕਚੁਅਲੀ ਬੱਚਿਆਂ 'ਤੇ ਪੈਂਦੀ ਆ। ਉਹ ਬੱਚੇ ਤੁਹਾਡੇ ਕਰਮਾਂ ਦੀ ਸਜ਼ਾ ਬੱਚਿਆਂ ਨੂੰ ਭੁਗਤਣੀ ਪੈਂਦੀ ਆ, ਤੁਹਾਡੀ ਅਣਬਣਦੀ ਸਜ਼ਾ। ਤਾਂ ਇਹਦੇ ਤੋਂ ਮੈਂ ਗੱਲ ਕਰਨਾ ਕਿ ਤੁਸੀਂ ਆਪਣੇ ਬੱਚਿਆਂ ਦੇ ਵੀ ਨਹੀਂ ਸਕੇ ਹੋਏ, ਕਿਉਂਕਿ ਜਿਹੜਾ ਮਾਪਾ ਆਪਣੇ ਬੱਚਿਆਂ ਨੂੰ ਹਾਰਮ ਪਹੁੰਚਾਉਂਦਾ ਆ ਇੱਦਾਂ, ਦੈਨ ਯੂ ਨੋ ਉਹ ਦੈਟਸ ਨੋਟ ਰਾਈਟ। ਇਹ ਬਿਲਕੁਲ ਗੱਲ ਸਹੀ ਨਹੀਂ ਹੈਗੀ। ਬਾਸੀ ਸਾਹਿਬ ਕੁਝ ਹੋਰ ਤੁਸੀਂ ਕਹਿਣਾ ਚਾਹੁੰਦੇ ਕਿਉਂਕਿ ਸਮਾਂ ਹੀ ਹੁਣ ਬਹੁਤ ਘੱਟ ਰਹਿ ਗਿਆ। ਹਾਂਜੀ ਭਾਜੀ, ਨਹੀਂ ਬਸ ਇਹੀ ਜਿਹੜੇ ਮੇਨ ਚੀਜ਼ਾਂ ਆ ਪਲੀਜ਼ ਇਹਦਾ। ਸੋ ਆਪਾਂ ਗੱਲ ਕੀਤੀ ਸੀ ਡਿਵੋਰਸ ਸੈਪਰੇਸ਼ਨ ਬਾਰੇ, ਜੋ ਨਵਾਂ ਕਾਨੂੰਨ ਆ ਰਿਹਾ ਅਪ੍ਰੈਲ ਦੇ ਵਿੱਚ ਉਹਦੇ ਬਾਰੇ, ਫਾਈਨੈਂਸਿਸ ਬਾਰੇ ਜੋ ਆਪਾਂ ਗੱਲ ਕੀਤੀ ਆ ਵੀ ਉਹ ਬਣ ਬਟਾਈਆ ਕਿੱਦਾਂ ਹੋ ਸਕਦਾ, ਆਪਾਂ ਗੱਲ ਕੀਤੀ ਵੀ ਇੱਥੇ ਵੀ ਅਬਰੋਡ ਵੀ ਤੁਹਾਡਿਆਂ ਵਿੱਚ ਸ਼ੇਅਰਸ ਜਿਹੜੇ ਤੁਹਾਡੇ ਕੋਲ ਆ, ਪੈਨਸ਼ਨਾਂ ਚੀਜ਼ਾਂ ਵਿੱਚ ਆਉਂਦੀਆਂ ਹੈਗੀਆਂ, ਪੈਨਸ਼ਨਾਂ ਦਾ ਵੀ ਹੈ ਕਾਫੀ ਆਪਾਂ ਜ਼ਰੂਰ ਇਨ ਦ ਫਿਊਚਰ ਇਫ ਇਟ ਇਜ਼ ਪੋਸੀਬਲ ਆਪਾਂ ਸ਼ੋਅ ਕਰਾਂਗੇ। ਪੈਨਸ਼ਨਾਂ ਬਾਰੇ ਵੀ ਕਈ ਸਵਾਲ ਆਉਂਦੇ ਹੈਗੇ ਆ, ਬੱਚਿਆਂ
ਦਾ ਵੀ ਜਿਹੜਾ ਅਰੇਂਜਮੈਂਟਸ ਆ ਬੱਚਿਆਂ ਦੀਆਂ ਵੀ ਉਹਦਾ ਸੁਧਾਰ ਕਿੱਦਾਂ ਹੋ ਸਕਦਾ ਆ। ਸੋ ਦੇਖੋ ਫੈਮਿਲੀ ਲੋ ਦੇ ਵਿੱਚ ਕਈ ਜਿੱਦਾਂ ਮੈਂ ਹੁਣ ਅੰਕਲ ਜੀ ਨਾਲ ਵੀ ਆਉਣਾ ਉਹਨਾਂ ਸ਼ੋਅ 'ਤੇ ਕਈ ਸ਼ਾਖਾਵਾਂ ਆਪਾਂ ਕਹਿੰਦੇ ਆ, ਇਹ ਕਈ ਕੰਪਲੈਕਸ ਆ। ਅੱਜ ਤਾਂ ਆਪਾਂ ਕਈ ਲੋਕੀ ਇੱਦਾਂ ਵੀ ਵਿਆਹ ਨਹੀਂ ਉਹਨਾਂ ਨੇ ਕੀਤਾ, ਇਕੱਠੇ ਰਹਿ ਰਹੇ ਆ ਜਾਂ ਆਪਣਾ ਪ੍ਰੀ ਨਪਚੁਅਲ ਐਗਰੀਮੈਂਟ। ਆਪਾਂ ਮੋਟੀ ਗੱਲ ਤੁਹਾਨੂੰ ਅੱਜ ਦੱਸ ਦਿੱਤੀ। ਜੇ ਆਪਾਂ ਡੂੰਘਾਈ 'ਚ ਜਾਣੀ ਆ ਤਾਂ ਇਹਨਾਂ ਨੂੰ ਜਾ ਕੇ ਮਿਲ ਲਓ, ਕਿਉਂ ਸਾਡੇ ਕੋਲ ਇੰਨਾ ਟਾਈਮ ਹੈ ਨਹੀਂ। ਇੱਦਾਂ ਤਾਂ 8 ਘੰਟੇ ਆਪਾਂ ਲਗਾਤਾਰ ਗੱਲ ਕਰ ਸਕਦੇ ਹਾਂ, ਬਿਲਕੁਲ, ਹੈ ਨਾ। ਸੋ ਇਹਦੇ ਵਿੱਚ ਬਹੁਤ ਚੀਜ਼ਾਂ ਆ। ਅਨਮੈਰਿਡ ਲਈ ਹੋਰ ਰੂਲ ਆ, ਹੈ ਨਾ, ਬੱਚਿਆਂ ਲਈ ਗਰੋਨ ਅਪ ਲਈ ਹੋਰ ਰੂਲ ਆ, ਪੈਨਸ਼ਨਾਂ ਦੁਆਲੇ ਹੋਰ ਰੂਲ ਆ, ਪ੍ਰੋਪਰਟੀ ਦੁਆਲੇ ਹੋਰ ਰੂਲ ਆ। ਸੋ ਇਹ ਚੀਜ਼ਾਂ ਡਿਪੈਂਡ ਕਰਦਾ ਜੀ ਸਾਰਾ ਕੁਛ। ਇਹਦੀ ਤਾਂ ਹੀ ਤਾਂ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਸਲਾਹ ਲਿਆ ਕਰੋ ਇਸ ਚੀਜ਼ ਦੇ ਬਾਰੇ। ਇਹਨਾਂ ਨੂੰ ਤੁਸੀਂ ਬਰਮਿੰਘਮ ਵੀ ਮਿਲ ਸਕਦੇ ਆ, ਲੰਡਨ ਵੀ ਮਿਲ ਸਕਦੇ ਆ। ਸਾਡੇ ਦੋਨੋਂ ਦਫ਼ਤਰਾਂ 'ਚ ਬਹਿੰਦੇ, ਅੱਜ ਇਹ ਲੰਡਨ ਹੀ ਸੀਗੇ। ਸੋ ਨਹੀਂ ਤਾਂ ਹਰ ਦਿਨ ਇਹ ਬਰਮਿੰਘਮ ਦੇ ਹੁੰਦੇ ਆ। ਸੋ ਇਹਨਾਂ ਦਾ ਟਾਈਮ ਕੱਢ ਕੇ ਤੁਸੀਂ ਮਿਲ ਲਓ, ਜੋ ਵੀ ਤੁਸੀਂ ਕਰਨੀ ਹੁੰਦੀ ਹੈ ਤਾਂ ਉਸ ਹਿਸਾਬ ਨਾਲ ਚੱਲੋ ਤਾਂ ਕਿ ਤੁਹਾਡੀ ਲਾਈਫ ਵੀ ਸੌਖੀ ਹੋਵੇ ਤਾਂ ਬਾਕੀਆਂ ਦੀ ਵੀ ਸੌਖੀ ਹੋਵੇ। ਹਾਂਜੀ, ਚਲੋ ਥੈਂਕ ਯੂ ਤੁਹਾਡਾ ਕਿ ਤੁਸੀਂ ਸ਼ੋਅ ਦੇਖ ਰਹੇ ਹੋ। ਆਪਾਂ ਤੁਹਾਨੂੰ ਅਗਲੇ ਹਫਤੇ ਮਿਲਾਂਗੇ ਜਦੋਂ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਔਰ ਇਹ ਤਾਂ ਮਹੀਨਾ ਹੀ ਨਹੀਂ ਮੁੱਕਣ ਨੂੰ ਆਉਂਦਾ, ਬਟ ਹੋਪਫੁਲੀ ਮੁੱਕ ਜੂਗਾ ਅਗਲੇ ਹਫਤੇ ਤੋਂ ਬਾਅਦ। ਤਾਂ ਫਿਰ ਫਰਵਰੀ ਚੜ੍ਹ ਜਾਏਗਾ ਤਾਂ ਫਿਰ ਸਪੀਡਾਂ ਫੜੂਗਾ ਸਾਲ। ਤਾਂ ਫਿਲਹਾਲ ਸਾਡੇ ਲਈ ਵੱਲੋਂ ਇੰਨਾ ਹੀ ਸੀਗਾ। ਆਪਾਂ ਤੁਹਾਨੂੰ ਮਿਲਾਂਗੇ ਅਗਲੇ ਹਫਤੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।